ਕੁੜੀਆਂ ਦੀ ਵੀ ਕੰਪਲੇਂਟ ਰਹਿੰਦੀ ਕਹਿੰਦੇ ਗੁਰਨਾਮ ਕੁਝ ਬੋਲਦਾ ਰਹਿਣਾ ਵਿੱਚ ਚੁੱਪ ਰਹੇਗੀ ਸਮਾਈਲ ਆ ਕਹਿੰਦੇ ਕਿਊਟ ਕਿਊਟ ਦੀ ਕਿਵੇਂ ਹੁੰਦੀ ਆਪਾਂ ਸਮਝ ਜਾਂਦੇ ਆ ਯਾਰ ਹੀ ਇਜ਼ ਨਾਟ ਕਿਊਟ ਕੁੜੀਓ ਨਹੀਂ ਇਹ ਸ਼ਰਾਰਤੀ ਵੀ ਨੇ ਤੇ ਜਿੱਦਾਂ ਕਹਿੰਦੇ ਨਾ ਬੰਦਾ ਇਹ ਉਹ ਨਹੀਂ ਗੱਲਾਂ 'ਚ ਤੁਹਾਨੂੰ ਗੱਲ ਕੋਈ ਕਹਿਣੀ ਨਹੀਂ ਹੋਵੇ ਨਾ ਗੱਲਾਂ 'ਚ ਬੰਦੇ ਨੂੰ ਡਾਂਟ ਡੂੰਟ ਲੱਗ ਜਾਂਦੇ ਆ ਇਹਨਾਂ ਦੇ ਚਾਰ ਕਰੈਕਟਰ ਹੈ ਇੱਕ ਤਾਂ ਏਦਾਂ ਵੀ ਹੁਣ ਹੱਸ ਰਹੇ ਨੇ ਕੋਈ ਬੜੀ ਵਧੀਆ ਗੱਲ ਵੀ ਹੋਵੇ ਇਹਨੇ ਹੱਸਣਾ ਹੀ ਤੇ ਮੈਨੂੰ ਤਾਂ ਪਤਾ ਨਹੀਂ ਯਾਰ ਕੀ ਸੋਚ ਰਿਹਾ ਇਸ ਟਾਈਮ ਕੋਈ ਗੱਲ ਮੇਰੀ ਗੱਲ ਦਾ ਗੁੱਸਾ ਤਾਂ ਇੱਕ ਜਮੀ ਬਕਵਾਸ ਬਿਲਕੁਲ ਜਾਲੀ ਗੱਲ ਤੇ ਵੀ ਹੱਸ ਪੈਂਦੇ ਆ ਇੱਕ ਤਾਂ ਇਹ ਕਿ ਮੈਂ ਜਿਸ ਦਿਨ ਡਾਇਮੰਡ ਸਟਾਰ ਕੰਪਨੀ ਵੀ ਸਟਾਰਟ ਕੀਤੀ ਸੀ ਤਾਂ ਬਹੁਤ ਸਾਡੀ ਇੰਡਸਟਰੀ ਬਹੁਤ ਕਲਾਕਾਰ ਨੇ ਟੱਚਵੁੱਡ ਉਹ ਵਧੀਆ ਅਰਨ ਕਰ ਰਹੇ ਆ ਔਰ ਵਧੀਆ ਇਨਵੈਸਟਮੈਂਟਸ ਨੇ ਸਾਰਿਆਂ ਦੀਆਂ ਪ੍ਰੋਪਰਟੀਜ਼ 'ਚ ਮੈਂ ਕਿਹਾ ਯਾਰ ਮੇਰੀ ਪ੍ਰੋਪਰਟੀ ਮੇਰੀਆਂ ਫਿਲਮਾਂ ਗਾਣੀਆਂ ਹੈ ਨਾ ਮੈਂ ਇਹਦੇ 'ਚ ਹੀ ਇਨਵੈਸਟ ਕਰਨਾ ਮੈਂ ਫਿਲਮਾਂ ਹੀ ਬਣਾਉਣੀਆਂ ਔਰ ਮੈਂ ਅੱਜ ਵੀ ਮੈਂ ਕਿ ਮਤਲਬ ਵਟ ਐਵਰ ਦਾ ਰਿਜ਼ਲਟ ਵਿਲ ਬੀ ਔਨ ਫਰਾਈਡੇ ਆਈ ਐਮ ਰੈਡੀ ਫੋਰ ਦਾ ਨੈਕਸਟ ਫਿਲਮ ਮੈਂ ਅਗਲੀ ਫਿਲਮ 'ਤੇ ਕੰਮ ਕਰ ਰਿਹਾ ਸੋ ਮੈਂ ਫਿਲਮਾਂ ਹੀ ਬਣਾਉਣੀਆਂ ਮੈਂ ਗਾਣੇ ਹੀ ਬਣਾਉਣੇ ਆ ਹੈ ਨਾ ਮੈਨੂੰ ਬਹੁਤ ਸ਼ੌਂਕ ਹੈ ਮੇਰੀ ਦੁਨੀਆ ਇੰਨੀ ਕੀ ਹੈ ਬਹੁਤ ਵਾਰ ਮੈਨੂੰ ਮੈਨੂੰ ਹੋਰ ਕਿਸੇ ਚੀਜ਼ ਦਾ ਸ਼ੌਂਕ ਨਹੀਂ ਗੁਰਨਾਮ ਗੁਰੂ ਦਾ ਨਾਮ ਵੀ ਨਾ ਜਾਂਦਾ ਰੱਬ ਨੂੰ ਕਿਵੇਂ ਮੈਨੂੰ ਦਾਦਾ ਜੀ ਹਮੇਸ਼ਾ ਇੱਕ ਗੱਲ ਕਹਿੰਦੇ ਹੁੰਦੇ ਸੀ ਕਹਿੰਦੇ ਪਹਿਲਾਂ ਬੜੀ ਪਰਾਲਪਤ ਪਾਛੇ ਬਣਿਆ ਸਰੀਰ ਵੀ ਰੱਬ ਨੇ ਪਹਿਲਾਂ ਤੁਹਾਡੀ ਕਿਸਮਤ ਕੀ ਹੋਣਾ ਕਿੱਥੇ ਜੰਮਣਾ ਕੀ ਕਰਨਾ ਉਹ ਸਭ ਲਿਖਿਆ ਫਿਰ ਤੁਹਾਡਾ ਸਰੀਰ ਡਿਸਾਈਡ ਕੀਤਾ ਫਿਰ ਉਸ ਸਰੀਰ 'ਚ ਤੁਹਾਡੀ ਰੂਹ ਨੂੰ ਭੇਜਿਆ ਐਵਰੀਥਿੰਗ ਇਜ਼ ਪ੍ਰੀ ਡਿਸਾਈਡਿਡ ਅਤੇ ਮੈਂ ਸਾਡੇ ਮਹਾਂਪੁਰਖਾਂ ਨੂੰ ਪੁੱਛਿਆ ਮੈਂ ਕਿਹਾ ਜੀ ਵੀ ਬੰਦੇ ਦੇ ਫਿਰ ਬਸ ਕੀ ਹੈ ਕਹਿੰਦੇ ਬੰਦੇ ਦੇ ਬਸ ਬਸ ਅਰਦਾਸ ਕਰਨਾ ਹੀ ਵੀ ਇਹ ਮਿਹਨਤ ਹੀ ਕਰੀ ਚੱਲੇ ਵੀ ਪ੍ਰਮਾਤਮਾ ਸਤਿ ਸ਼੍ਰੀ ਅਕਾਲ ਜੀ ਮੈਂ ਸਾਹਿਲ ਤੁਸੀਂ ਦੇਖ ਰਹੇ ਹੋ ਜੀ ਨਿਊਜ਼ 18 ਪੰਜਾਬ ਜਦੋਂ ਮੈਨੂੰ ਪਤਾ ਲੱਗਿਆ ਨਾ ਕਿ ਮੇਰੀ ਇਹਨਾਂ ਦੇ ਨਾਲ ਅੱਜ ਇੰਟਰਵਿਊ ਆ ਸਭ ਤੋਂ ਪਹਿਲਾਂ ਲਫ਼ਜ਼ ਜਿਹੜਾ ਮੇਰੇ ਦਿਮਾਗ 'ਚ ਆਇਆ ਨਾ ਉਹ ਆਇਆ ਮਿਹਨਤ ਮੇਰੇ ਖਿਆਲ ਤੋਂ ਇਹ ਦੋਨੋਂ ਬਹੁਤ ਵੱਡਾ ਐਗਜ਼ਾਮਪਲ ਨੇ ਸਾਡੇ ਸਿਨੇਮਾ ਵਾਸਤੇ ਐਂਡ ਡੈਫੀਨੇਟਲੀ ਹਰ ਉਹ ਇਨਸਾਨ ਵਾਸਤੇ ਜਿਹੜਾ ਮਿਹਨਤ ਕਰਕੇ ਅੱਗੇ ਵੱਧਦਾ ਜ਼ਿਆਦਾ ਸਮਾਂ ਤਾਂ ਨਹੀਂ ਲਊਂਗਾ ਸ਼ੁਰੂਆਤ ਕਰਦੇ ਹਾਂ ਸਾਡੇ ਅੱਜ ਦੇ ਆਰਟਿਸਟ ਮਤਲਬ ਪਿਆਰੇ ਆਰਟਿਸਟ ਦੀ ਗੁਰਨਾਮ ਭੁੱਲ ਰਹਿਣ ਮਾਹੀਸ਼ਰ ਸਤਿ ਸ਼੍ਰੀ ਅਕਾਲ ਵੈਲਕਮ ਭਾਅ ਜੀ ਥੈਂਕ ਯੂ ਠੀਕ ਹੋ ਬਹੁਤ ਵਧੀਆ ਮੈਂ ਹੁਣ ਜਿਵੇਂ ਸਟਾਰਟਿੰਗ 'ਚ ਗਿਆ ਨਾ ਕਿ ਮੈਨੂੰ ਐਕਚੁਅਲ 'ਚ ਰੀਅਲ ਵਾਲੀ ਫੀਲਿੰਗ ਸੀਗੀ ਮੈਨੂੰ ਐਂ ਲੱਗਿਆ ਕਿ ਤੁਹਾਨੂੰ ਦੋਵਾਂ ਨੂੰ ਦੇਖ ਕੇ ਹਮੇਸ਼ਾ ਮੈਨੂੰ ਇਹੀ ਲਫ਼ਜ਼ ਯਾਦ ਆਉਂਦਾ ਐਂਡ ਮਾਹੀ ਡਿਊਰਿੰਗ ਦਾ ਟਾਈਮ ਆਫ ਜਦੋਂ ਤੋਂ ਪਤਾ ਲੱਗਿਆ ਨਾ ਕਿ ਆਪਾਂ ਵਿਚਰਨ ਲੱਗੇ ਹਾਂ ਐਂਡ ਸਪੈਸ਼ਲੀ ਹੈ ਨਾ ਉਸ ਟਾਈਮ ਮੈਨੂੰ ਲੱਗਦਾ ਕਿ ਤੁਹਾਡੀ ਜ਼ਿੰਦਗੀ 'ਚ ਇਸ ਚੀਜ਼ ਦਾ ਬਹੁਤ ਵੱਡਾ ਰੋਲ ਰਿਹਾ ਆ ਮਿਹਨਤ ਦਾ ਗੁਰਨਾਮ ਫਿਰ ਤਾਂ ਬਹੁਤ ਵੱਡਾ ਐਗਜ਼ਾਮਪਲ ਹੈ ਹੀ ਹੈਗਾ ਬਿਕੋਜ਼ ਐਂਡ ਤੁਸੀਂ ਵੀ ਕਿਉਂਕਿ ਤੁਹਾਡਾ ਡੈਬਿਊ ਆ ਤਾਂ ਮੈਨੂੰ ਲੱਗ ਰਿਹਾ ਕਿ ਕਿੰਨੇ ਸਾਲਾਂ ਦੀ ਮਿਹਨਤ ਜਦੋਂ ਫਾਈਨਲੀ ਵੱਡੇ ਪਰਦੇ 'ਤੇ ਆਉਂਦੀ ਆ ਨਾ ਤਾਂ ਉਹ ਉਹ ਫੀਲਿੰਗ ਬਿਆਨ ਕਰਨ ਲਈ ਹੁੰਦੀ ਹੈ ਜਿਹੜੀ ਸਮਝ ਲਓ ਸਮਝ ਲਓ ਹਾਂ ਸਹੀ ਗੱਲ ਹੈ ਮੈਨੂੰ ਇਦਾਂ ਲੱਗਦਾ ਮੈਂ ਫੇਰ ਲੱਗੀ ਹਾਂ ਵੀ 8 ਸਾਲ ਬਾਅਦ ਆ ਤਾਂ ਰਹੀ ਹੈ ਹਾਂ ਮੈਂ ਫੇਰ ਲੱਗੀ ਹਾਂ ਜਿੰਨੇ ਵੀ ਲੋਕ ਮੇਰੇ ਲਈ ਜਾਣ ਦੇਖਣ ਜਾਂ ਇਸ ਸਾਡੀ ਮੂਵੀ ਨੂੰ ਦੇਖਣ ਜਾਣ ਤਾਂ ਜਿੰਨੇ ਵੀ ਲੋਕ ਮੈਨੂੰ ਕਹਿਣਗੇ ਆ ਕੇ ਵੀ ਯਾਰ ਤੂੰ ਬਹੁਤ ਸੋਹਣਾ ਕੰਮ ਕੀਤਾ ਉੱਥੇ ਸਫਲ ਹੋ ਜਾਣੇ ਮੇਰਾ ਕੰਮ ਦੇਖਣ ਕਿਉਂਕਿ ਮੈਨੂੰ ਲੱਗਦਾ ਕਿ ਸ਼ਾਇਰੀ ਵਾਲੀ ਮਾਹੀ ਨੂੰ ਹੀ ਸਾਰੇ ਜਾਣਦੇ ਆ ਹਨਾ ਜਿਹੜੀ ਸ਼ਬਦਾਂ ਨਾਲ ਬਹੁਤ ਸੋਹਣਾ ਖੇਡ ਲੈਂਦੀ ਆ ਜੀ ਮੈਨੂੰ ਲੱਗਦਾ ਕਿ ਹੁਣ ਵੱਡੇ ਪਰਦੇ ਦੇਖੋ ਕਿਵੇਂ ਖੇਡਦੀ ਹੈ ਹਨਾ ਹਾਂ ਮੈਂ ਐਕਸਾਈਟਡ ਆਬਵੀਅਸਲੀ
ਮੈਂ ਸੱਚੀ ਮੈਨੂੰ 5-7 ਜਣਿਆਂ ਨੇ ਹੋਰ ਕਿਹਾ ਵੀ ਅਸੀਂ ਬਹੁਤ ਐਕਸਾਈਟਿਡ ਹਾਂ ਤੁਹਾਨੂੰ ਦੇਖਣ ਲਈ, ਮੇਰੇ ਮੁੰਡਿਆਂ 'ਤੇ ਥੋੜ੍ਹਾ ਭਾਰ ਪੈ ਗਿਆ। ਫਿਰ ਮੈਂ ਤੁਸੀਂ ਸਮਝ ਸਕਦੇ ਹੋ ਕਿ ਇਹ ਗੱਲ ਦਿਲੋਂ ਨਿਕਲੀ। ਹਾਂ, ਥੈਂਕ ਯੂ ਸੋ ਮੱਚ। ਐਂਡ ਗੁਰੂ ਨਾਨਕ ਜੀ, ਓਨੇ ਐਕਸਾਈਟਿਡ ਤੁਹਾਡੀ ਫਿਲਮ ਨੂੰ ਲੈ ਕੇ ਆ, ਬਿਕੋਜ਼ ਕਈ ਵਾਰੀ ਨਾ ਇੱਦਾਂ ਹੁੰਦਾ ਹੈ ਗੁਰੂ ਨਾਨਕ ਜੀ ਤੁਹਾਨੂੰ ਦੇਖ ਕੇ ਵੀ ਯਾਰ ਕਲਾਕਾਰ ਦੇ ਹਿੱਸੇ ਨਾ ਜਿਹੜਾ ਮੁੱਲ ਪੈਣਾ ਚਾਹੀਦਾ ਆ ਫਿਲਮ ਨੂੰ ਲੈ ਕੇ, ਉਹ ਹਰ ਫਿਲਮ 'ਚ ਟੱਚਵੁੱਡ ਜਿਹੜਾ ਸੁਣਦਾ ਤਾਂ ਪਵੇ, ਬਟ ਕਈ ਵਾਰ ਨਹੀਂ ਪੈਂਦਾ, ਉਹ ਵੀ ਰੱਬ ਦੀ ਮਰਜ਼ੀ ਹੁੰਦੀ, ਉਹ ਵੀ ਉਹਦੀ ਹਜ਼ੂਰੀ 'ਚ ਰਹਿ ਕੇ ਹੁੰਦਾ ਆ। ਬਟ ਇਹ ਫਿਲਮ ਦੀ ਡਿਊਰਿੰਗ ਮੈਂ ਜਿਵੇਂ ਸਾਦੀ ਭਾਜੀ ਨੂੰ ਮਿਲਦਾ, ਜਾਂ ਤੁਹਾਡੀ ਟੀਮ 'ਚੋਂ ਜਸਵੀਰ ਨੂੰ ਮਿਲਿਆ, ਜਾਂ ਹੋਰ ਵੀ ਜਿਹੜੇ ਯੂਨੋ ਮਿਊਚੁਅਲ ਦੋਸਤ ਨੇ ਉਹਨਾਂ ਨੂੰ ਮਿਲਿਆ, ਹਰ ਇੱਕ ਦੇ ਚਿਹਰੇ 'ਤੇ ਇੱਕ ਇਹ ਸ਼ੋਰਿਟੀ ਆ ਕਿ ਗੁਰਨਾਮ ਵੀਰਾ ਆਪ ਬਹੁਤ ਜ਼ਿਆਦਾ ਖੁਸ਼ ਹੈ ਇਸ ਫਿਲਮ ਟਰੂਲੀ। ਯਾਰ ਉਹ ਹੀ ਹੈ, ਮੈਂ ਤਾਂ ਆਪ ਕਈ ਵਾਰੀ ਸੋਚਦਾ ਹੁੰਦਾ ਕਿ ਮੇਰੇ ਦਿਮਾਗ 'ਚ ਫਿਲਮ ਹਿੱਟ ਹੋਣੀ ਚਾਹੀਦੀ ਪਹਿਲਾਂ ਤਾਂ। ਅਸੀਂ ਗਾਣਾ ਵੀ ਬਣਾਉਂਦੇ ਹਾਂ, ਗਾਣੇ 'ਚ ਵੀ ਅਸੀਂ ਇਹ ਸੋਚਦੇ ਹਾਂ ਕਿ ਯਾਰ ਆਡੀਅੰਸ ਨੂੰ ਤਾਂ ਪਹਿਲਾਂ ਸਾਨੂੰ ਸਟੂਡੀਓ 'ਚ ਤਾਂ ਹਿੱਟ ਲੱਗੇ, ਹੈ ਨਾ। ਅਤੇ ਬਾਕੀ ਇੱਕ ਚੀਜ਼ ਦਾ ਮੇਰਾ ਹਮੇਸ਼ਾ ਬਿਲੀਵ ਹੈ ਕਿ ਤੁਹਾਡੀ ਮਿਹਨਤ ਦਾ ਡਿਊ ਤੁਹਾਨੂੰ ਜ਼ਰੂਰ ਰਿਟਰਨ ਮਿਲਦਾ। ਪਤਾ ਨਹੀਂ ਉਹ ਕਿਹੜੀ ਫਿਲਮ 'ਚ ਹੈ, ਕਿਹੜੀ ਕਿਹੜੇ ਪ੍ਰੋਜੈਕਟ 'ਚ ਮਿਲਣਾ, ਬਸ ਤੁਸੀਂ ਲੱਗੇ ਰਹੋ ਆਪਦਾ। ਅਤੇ ਪਰ ਮੈਂ ਰੋਜ਼ ਰੋਜ਼ ਲਈ ਸੱਚੀ ਇੱਕ ਅਲੱਗ ਹੀ ਕੌਨਫੀਡੈਂਸ ਆਪਣੇ ਆਪ ਹੈ, ਉਹ ਘੱਟ ਫਿਲਮਾਂ ਲਈ ਹੁੰਦਾ, ਨਹੀਂ ਤਾਂ ਨਰਵਸ ਹੁੰਦਾ ਬੰਦਾ। ਹਾਂ, ਮੈਂ ਕਿਊਰੀਅਸ ਜ਼ਰੂਰ ਹਾਂ ਕਿ ਯਾਰ ਕੀ ਹੋਊਗਾ ਫਰਾਈਡੇ ਨੂੰ, ਪਰ ਮੈਂ ਨਰਵਸ ਨਹੀਂ ਗਾ। ਕਿਊਰੀਅਸਨੈਸ ਅਤੇ ਨਰਵਸਨੈਸ 'ਚ ਆਈ ਥਿੰਕ ਥੋੜ੍ਹਾ ਜਿਹਾ ਡਿਫਰੈਂਸ ਹੁੰਦਾ ਇੱਕ ਲਾਈਨ ਦਾ, ਵੀ ਮੈਨੂੰ ਐਂ ਨਹੀਂ ਕੁਛ ਵੀ ਲੱਗਦਾ ਕਿ ਯਾਰ ਮੈਂ ਕੁਛ, ਮੇਰੇ ਕੋਲ ਇੱਕ ਵੀ ਬੋਕਸ ਐਸਾ ਨਹੀਂ ਹੈਗਾ ਜਿਹੜਾ ਮੈਂ ਟਿੱਕ ਨਹੀਂ ਕਰ ਪਾਇਆ ਡਿਊਰਿੰਗ ਦਾ ਮੇਕਿੰਗ ਆਫ ਮੂਵੀ, ਡਿਊਰਿੰਗ ਦਾ ਪ੍ਰਮੋਸ਼ਨ ਆਫ ਮੂਵੀ, ਡਿਊਰਿੰਗ ਦਾ ਪੋਸਟ ਆਫ ਮੂਵੀ। ਅਤੇ ਉਹ ਚੀਜ਼ਾਂ ਲਈ ਐਜ਼ ਅ ਕ੍ਰੀਏਟਿਵ ਪਰਸਨ ਮੈਂ ਅੱਜ 11-12 ਫਿਲਮਾਂ ਤੋਂ ਬਾਅਦ ਜੇ ਜਿਹੜਾ ਗੁਰਨਾਮ ਜਿਹਨੂੰ ਥੋੜ੍ਹਾ ਜਿਹਾ ਮੇਕਿੰਗ ਦਾ ਪਤਾ ਹੈ, ਥੋੜ੍ਹਾ ਜਿਹਾ ਕੈਮਰਾ ਦਾ ਪਤਾ ਹੈ, ਥੋੜ੍ਹਾ ਜਿਹਾ ਪੋਸਟ ਦਾ ਪਤਾ, ਜਿੰਨੀਆਂ ਕੁ ਮੇਰੀਆਂ ਸੈਂਸਿਸ ਮੈਨੂੰ ਪਤਾ, ਮੈਂ ਆਪਣੀਆਂ ਸਾਰੀਆਂ ਲਾਈਆਂ। ਅਤੇ ਬਾਕੀ ਉਹੀ ਗੱਲ ਆ ਵੀ ਵਾਹਿਗੁਰੂ ਦੇ ਹੱਥ ਦਾ ਹੁਣ ਕੀ ਆ, ਕਿਉਂਕਿ ਇਹ ਖੁਸ਼ੀ ਨਾ ਜਦੋਂ ਆਪਾਂ ਮਿਲੇ ਸੀਗੇ ਔਨ ਸੈੱਟ ਵੀ, ਉਸ ਟਾਈਮ ਵੀ ਲਾਈਕ ਚਾਮਨੈਸ ਜਿਹੜੀ ਉਹ ਸੀਗੀ ਨਾ ਉਸ, ਕਿਉਂਕਿ ਨਾ ਪਤਾ ਕੀ ਹੁੰਦਾ ਕਈ ਵਾਰ ਜਦੋਂ ਸ਼ੂਟ ਕਰ ਰਹੇ ਹੁੰਦੇ ਹੋ ਨਾ ਤੁਸੀਂ, ਜਦੋਂ ਰਾਬਤਾ ਕਰਦੇ ਹੋ ਮਿਲਦੇ ਹੋ, ਉਹ ਚਿਹਰੇ ਦੀ ਮੁਸਕਾਨ ਕੁਛ ਹੋਰ ਹੁੰਦੀ ਆ, ਉਹ ਇੱਦਾਂ ਹੁੰਦੀ ਹੈ ਕਿ ਚਲੋ ਅਸੀਂ ਆਏ ਹਾਂ, ਉਹ ਰਿਗਾਰਡ ਹੁੰਦਾ ਤੁਸੀਂ ਸਾਡੇ ਕਰਕੇ ਆਏ ਹੋ, ਅਸੀਂ ਬਹੁਤ ਖੁਸ਼ ਹਾਂ। ਬਟ ਇੱਕ ਚਾਮਨੈਸ ਹੁੰਦੀ ਆ ਆਪਦੀ ਫਿਲਮ ਦੀ ਸਕਸੈਸ ਦੀ, ਸਕਸੈਸ ਇਨ ਦ ਸੈਂਸ ਕਿ ਜਦੋਂ ਪ੍ਰੀ ਰੋਲ ਪ੍ਰੀ ਪੋਸਟ ਜਦੋਂ ਚੀਜ਼ਾਂ ਅੱਛੇ ਲੈਵਲ ਦੀਆਂ ਹੋ ਗਈਆਂ ਹੋਣ, ਤਾਂ ਇਹ ਚਾਮਨੈਸ ਅਲੱਗ ਆ। ਇਹ ਟਰੂਲੀ ਤੁਹਾਨੂੰ ਕੁਛ ਪ੍ਰੋਜੈਕਟਾਂ 'ਚ ਤੁਹਾਨੂੰ ਮੇਕਿੰਗ 'ਚ ਹੀ ਪਤਾ ਲੱਗ ਜਾਂਦਾ ਕਿ ਯਾਰ ਇਹ ਤਾਂ ਘੈਂਟ ਆ। ਕਈਆਂ 'ਚ ਤੁਸੀਂ ਜਿਵੇਂ ਕਈ ਵਾਰੀ ਓਵਰ ਸੈੱਲ ਵੀ ਕਰਦੇ ਹਾਂ ਕੋਈ ਪ੍ਰੋਡਕਟ, ਕਿਉਂਕਿ ਤੁਹਾਨੂੰ ਪਤਾ ਹੁੰਦਾ ਕਿ ਕੁਛ ਠੀਕ ਨਹੀਂ ਗਾ, ਹੈ ਨਾ। ਅਤੇ ਸਾਨੀ ਸਾਹਿਬ ਇੱਕ ਗੱਲ ਹਮੇਸ਼ਾ ਕਹਿੰਦੇ ਹੁੰਦੇ ਕਿ ਕਹਿੰਦੇ ਇੱਕ ਚੰਗੀ ਮਾਰਕੀਟਿੰਗ ਇੱਕ ਚੰਗੇ ਪ੍ਰੋਡਕਟ ਨੂੰ ਜਿੰਨਾ ਜ਼ਿਆਦਾ ਚਲਾਉਂਦੀ ਹੈ, ਇੱਕ ਚੰਗੀ ਮਾਰਕੀਟਿੰਗ ਮਾੜੇ ਪ੍ਰੋਡਕਟ ਨੂੰ ਉਨੀ ਜਲਦੀ ਖਤਮ ਕਰਦੀ ਹੈ। ਤਾਂ ਉਹ ਕੋਈ ਵੀ ਮਿੱਥ ਬਣੀ ਜਿਹੜੀ ਵੀ ਹੋਈ ਹੈ, ਪਰ ਉਹ ਕ੍ਰੋਸ ਤਾਂ ਪ੍ਰੋਜੈਕਟ ਦੀ ਮਿਹਨਤ ਹੀ ਕਰਦੇ ਆ। ਅਤੇ ਬਾਕੀ ਸੱਚੀ ਫਿੰਗਰਸ ਕ੍ਰੋਸਡ, ਪਰ ਮੈਂ ਬਹੁਤ ਲੱਕੀ ਹਾਂ। ਮਤਲਬ ਮੈਂ ਇੱਕ ਨੋਟ ਤਿਆਰ ਕੀਤਾ ਸਾਰਿਆਂ ਲਈ, ਮੈਂ 23-24 ਨੂੰ ਪਾਉਣਾ ਕਿ ਯਾਰ ਮੈਂ ਬਹੁਤ ਥੈਂਕਫੁਲ ਹਾਂ ਕਿ ਮੈਂ ਜਦ ਵੀ ਮੁੜ ਕੇ ਦੇਖੂੰਗਾ ਰੋਜ਼ ਰੋਜ਼ੀ ਨੂੰ, ਫਰੋਮ ਦਾ ਡੇ ਇਹ ਫਿਲਮ ਸਟਾਰਟ ਹੋਈ, ਹਰ ਇੱਕ ਨੇ ਮੈਨੂੰ ਬਹੁਤ ਸਾਥ ਦਿੱਤਾ। ਮਤਲਬ ਮਾਹੀ ਸੀ, ਮਾਹੀ ਨੂੰ ਮੈਂ ਇੱਕ ਮਤਲਬ ਕਾਲ ਕੀਤੀ, ਅਸੀਂ ਪਹਿਲੀ ਵਾਰੀ ਲੁੱਕ ਟੈਸਟ 'ਤੇ ਹੀ ਮਿਲੇ, ਮੈਨੂੰ ਫੋਨ ਕੀਤਾ, ਮੈਂ ਕਿਹਾ ਮਾਹੀ ਦਿਸ ਇਜ਼ ਦਾ ਮੂਵੀ, ਆਹ ਸਟੋਰੀ ਹੈ। ਔਰ ਇਹਨੇ ਮੈਨੂੰ ਅੱਗੋਂ ਵੀ ਜਿਵੇਂ ਇੱਕ ਰਿਸਪੈਕਟ 'ਚ ਜਾਂ ਓਨਰ 'ਚ ਕਹਿੰਦੀ ਕਿ ਤੁਸੀਂ ਕੌਨਫੀਡੈਂਸ ਹੋ, ਕੌਨਫੀਡੈਂਟ ਹੋ, ਤੁਹਾਨੂੰ ਲੱਗਦਾ ਮੈਨੂੰ ਕਰਨੀ ਚਾਹੀਦੀ ਹੈ। ਤਾਂ ਮੈਂ ਉੱਥੇ ਹੋਰ ਮੈਨੂੰ ਹੋ ਗਿਆ ਕਿ ਯਾਰ ਇਹ ਤਾਂ ਮੇਰੇ 'ਤੇ ਸਿੱਟ ਰਹੀ ਹੈ ਨਾ, ਕਿ ਪ੍ਰਮਾਤਮਾ ਸੁੱਖ ਰੱਖੇ। ਹੁਣ ਮੈਨੂੰ ਐਂ ਜ਼ਰੂਰ ਹੁੰਦਾ ਕਿ ਯਾਰ ਪ੍ਰਾਂਜਲ ਹੈ, ਮਾਹੀ ਆ, ਜਿੰਨੇ ਵੀ ਜਿਨ੍ਹਾਂ ਨੇ ਮੇਰੇ 'ਤੇ ਭਰੋਸਾ ਕੀਤਾ,
ਕਿ ਯਾਰ ਇਹਨਾਂ ਦਾ ਕਰੀਅਰ ਵੀ ਇੱਥੋਂ ਸ਼ੁਰੂ ਹੋ ਰਿਹਾ ਹੈ ਹਨਾ, ਕਿਉਂਕਿ ਮਾਹੀ ਦੀ ਜਿਹੜੀ ਪਹਿਲੀ ਫਿਲਮ ਸੀ ਉਹਦੇ 'ਚ ਬਹੁਤ ਥੋੜ੍ਹਾ ਕੰਮ ਸੀਗਾ, ਕਹਿ ਸਕਦੇ ਹਾਂ ਕਿ ਮਾਹੀ ਦੀ ਵੀ ਪਹਿਲੀ ਫਿਲਮ ਹੈ। ਸੋ ਮੈਂ ਇਹਨੂੰ 8-9 ਸਾਲਾਂ ਤੋਂ ਦੇਖ ਰਿਹਾ ਕਿ ਮਤਲਬ ਇਕੱਠੇ ਸਟਾਰਟ ਅਸੀਂ ਇਕੱਠੇ ਹੋਏ ਸੀ, ਮੈਨੂੰ ਲੱਕੀਲੀ ਫਿਲਮਾਂ ਜਲਦੀ ਮਿਲ ਗਈਆਂ, ਪਰ ਅੱਜ ਸੀਨੀਅਰ ਜੂਨੀਅਰ ਕੋਈ ਨਹੀਂ ਹੁੰਦਾ ਹਨਾ, ਜ਼ਰੂਰੀ ਨਹੀਂ ਕਿ ਮੈਂ 10 ਫਿਲਮਾਂ ਵੱਧ ਕਰ ਲਿਆ ਤਾਂ ਮੈਂ ਬਹੁਤ ਵੱਡਾ ਸੀਨੀਅਰ ਹੋ ਗਿਆ, ਮਿਹਨਤ ਇੰਨੀ ਵੀ ਉੰਨੀ ਕੀਤੀ ਹੈ, ਸਾਰੀ ਮਿਹਨਤ ਉੰਨੀ ਕਰਕੇ ਆਇਆ। ਸੋ ਮੈਂ ਚਾਹੁੰਦਾ ਕਿ ਯਾਰ ਵੀ ਮੈਂ, ਕਿਉਂਕਿ ਸਾਨੀ ਭਾਅ ਜੀ ਵੀ ਬਹੁਤ ਵਾਰ ਵੀ ਭਾਅ ਜੀ ਤੁਸੀਂ ਦੱਸੋ ਕਿਵੇਂ ਕਰਨਾ ਹੈ, ਮੈਨੂੰ ਹੁੰਦਾ ਯਾਰ ਇਹ ਸਾਰੇ ਮੇਰੇ ਤੇ ਕਿੰਨਾ ਬਲਾਈਂਡਲੀ ਫੇਥ ਕਰ ਰਹੇ ਆ ਵੀ ਪ੍ਰਮਾਤਮਾ ਇਹਨਾਂ ਸਾਰਿਆਂ ਸੁਣ ਲਵੇ। ਨਹੀਂ ਨਹੀਂ ਮੈਨੂੰ ਐ ਲੱਗਦਾ ਕਿ ਰੱਬ ਹਰ ਵਾਰੀ ਸੁਣਦਾ ਹੈ, ਪਰ ਕਈ ਵਾਰੀ ਚੀਜ਼ਾਂ ਨਾ ਤੁਹਾਨੂੰ ਸਿਖਾ ਜਾਂਦੀਆਂ, ਕਈ ਵਾਰੀ ਚੀਜ਼ ਤੁਹਾਨੂੰ ਬਹੁਤ ਜ਼ਿਆਦਾ ਖੁਸ਼ ਕਰ ਜਾਂਦੀਆਂ। ਸਹੀ ਗੱਲ, ਤੁਸੀਂ ਜਿਹੜਾ ਪਿੱਛੇ ਚੱਲਿਆ ਨਹੀਂ ਚੱਲਿਆ ਤੁਸੀਂ ਸਿੱਖਿਆ ਹੀ ਆ। ਆ ਬਿਲਕੁਲ ਹੈ ਨਾ, ਇਹ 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 ਖੁਸ਼ੀ ਵਾਲਾ ਟਾਈਮ ਪੀਰੀਅਡ ਆ, ਖੁਸ਼ੀ ਵਾਲਾ। ਐਂਡ ਮਾਹੀ ਜਦੋਂ ਦੇਖਦੇ ਸੀਗੇ ਕਿ ਬਾਕੀਆਂ ਦੀ ਫਿਲਮਾਂ ਆ ਰਹੀਆਂ ਨੇ, ਬਾਕੀ ਪ੍ਰੋਮੋਸ਼ਨਸ ਤੇ ਜਾ ਰਹੇ ਨੇ, ਹੈਨਾ, ਮੈਨੂੰ ਲੱਗਦਾ ਕਿ ਤੁਹਾਡੇ ਨਾਲ ਗੱਲ ਕਰਕੇ ਨਾ ਤੁਹਾਡੀ ਬੋਲੀ ਤੋਂ ਮੈਨੂੰ ਨਾ ਇਹ ਆਬਜ਼ਰਵੇਸ਼ਨ ਹੋਣ ਲੱਗ ਗਈ ਕਿ ਮਾਹੀ ਯਾਰ ਆਪਦਿਆਂ ਵਰਗੀ ਆ, ਸਾਡੇ ਵਰਗੀ ਆ, ਹੈਨਾ, ਮਤਲਬ ਕਿ ਉਹ ਵਾਈਬ ਆਉਂਦੀ ਆ ਕਿ ਦਿਲ ਕਰੇ ਜੋ ਮਰਜ਼ੀ ਪੁੱਛ ਲਓ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ, ਰਿਲੇਟ ਕਰ ਪਾਉਂਦਾ ਹਰ ਇਨਸਾਨ। ਮੈਨੂੰ ਏਦਾਂ ਲੱਗਦਾ, ਮੈਨੂੰ ਮੈਂ ਸੱਚੀ ਦੱਸਾਂ, ਮੈਂ ਕਈ ਇੰਟਰਵਿਊ 'ਚ ਕਿਹਾ ਵੀ ਮੈਂ ਪੈਨ ਇੰਡੀਆ ਆਰਟਿਸਟ ਨਹੀਂ ਹੈਗੀ, ਭਾਵੇਂ ਹੋਵਾਂ ਵੀ, ਪਰ ਮੈਂ ਨਹੀਂ। ਚੌਣ ਵਾਲੇ ਰੀਅਲ ਨੇ, ਮੇਰੇ ਚੌਣ ਵਾਲੇ ਜਿਹੜੇ ਨੇ ਨਾ ਉਹ ਬਹੁਤ ਪਿੰਡ ਵਾਲੇ, ਜਿਹੜਾ ਮੈਨੂੰ ਸੁਣਦਾ ਮੇਰਾ ਗਾਣਾ ਜਿਹੜਾ ਸੁਣਦਾ ਨਾ, ਉਹ ਇੱਕ ਆਮ ਰਿਕਸ਼ੇ ਵਾਲਾ ਵੀ ਹੋ ਸਕਦਾ, ਉਹ ਟਰੱਕਾਂ ਵਾਲਾ ਵੀ ਹੋ ਸਕਦਾ। ਮੈਂ ਤੁਹਾਨੂੰ ਸੱਚੀ ਦੱਸਾਂ, ਮੈਂ ਇੱਕ ਗੱਲ ਦੱਸਦੀ ਹਾਂ, ਮੈਂ ਕੰਬਾਈਨ ਤੇ ਰੀਲ ਪਾਈ, ਸੌਣ ਲੱਗੇ ਸਾਡੀ ਟੀਮ ਵਾਲਿਆਂ ਨੂੰ ਇੰਨੇ ਫੋਨ ਆ ਰਹੇ, ਬਾਈ ਸਾਡਾ ਟਰੈਕਟਰ ਯੂਜ਼ ਕਰ ਲਓ, ਬਾਈ ਸਾਡਾ ਟਰੈਕਟਰ ਯੂਜ਼ ਕਰ ਲਓ, ਨਹੀਂ ਨਹੀਂ ਪ੍ਰਮੋਸ਼ਨ ਨਹੀਂ, ਉਹਨਾਂ ਨੇ ਇਹ ਨਹੀਂ ਕਿਹਾ, ਉਹ ਕਹਿੰਦੇ ਬਾਈ ਜਿੱਥੇ ਕਹੋਗੇ ਮੈਡਮ, ਜਿੱਥੇ ਏਦਾਂ ਨੀ ਮੈਡਮ, ਭੈਣ ਹੈ ਨਾ, ਭੈਣ ਮਾਹੀ ਭੈਣ ਜਿੱਥੇ ਕਹੇਗੀ ਅਸੀਂ ਟਰੈਕਟਰ ਲੈ ਕੇ ਆ ਜਾਵਾਂਗੇ, ਮਾਹੀ ਭੈਣ ਜਿੱਥੇ ਕਹੇਗੀ ਅਸੀਂ, ਤਾਂ ਤੁਸੀਂ ਸੋਚੋ ਵੀ ਮੈਂ ਕੀ ਖੱਟਿਆ ਯਾਰ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ, ਤੇ ਮੈਂ ਜੇ ਮੈਂ ਚਾਹੁੰਦੀ ਹਾਂ ਕਿ ਜੇ ਮੈਨੂੰ ਇੱਦਾਂ ਦੇ ਲੋਕ ਪਿਆਰ ਕਰਦੇ ਨਾ, ਮੈਂ ਇਸ ਤੋਂ ਵੀ ਜ਼ਿਆਦਾ ਹੋਰ ਮਤਲਬ ਅਨਫਿਲਟਰ ਹੋ ਜਾਂਦੀ। ਬੰਦਾ ਇੱਕ ਟਾਈਮ ਸੋਚਦਾ ਯਾਰ ਕੀ ਹੋ ਗਿਆ, ਫਿਲਮਾਂ ਨਹੀਂ ਆਈਆਂ ਯਾਰ, ਇਹ ਕਮਾਈ ਆ, ਇਹ ਕਮਾਇਆ। ਮੈਂ ਸੱਚੀ ਦੱਸਾਂ, ਮੈਂ ਐਵੇਂ ਫੁਕਰੀ ਨਹੀਂ ਮਾਰਦੀ, ਮੈਂ ਕਦੇ ਲਾਲਸਾ ਨਹੀਂ ਰੱਖੀ ਫਿਲਮ ਕਰਨ ਦੀ, ਮੈਨੂੰ ਫਿਲਮਾਂ ਆਈਆਂ, ਇੱਦਾਂ ਨਹੀਂ ਹਰੇਕ ਨੂੰ ਆਉਂਦੀਆਂ। ਅੱਜ ਕੱਲ੍ਹ ਬੰਦਾ ਬਾਅਦ 'ਚ ਹਿੱਟ ਹੁੰਦਾ, ਹੁਣ ਟਰੈਂਡ ਹੋ ਗਿਆ, ਜਦੋਂ ਤੋਂ ਮੈਂ ਅਤੇ ਗੁਰਨਾਮ ਜੀ ਸਟਾਰਟ ਹੋਏ ਹਾਂ, ਤੇ ਉਦੋਂ ਵੀ ਏਦਾਂ ਕੰਮ ਨਹੀਂ ਮਿਲ ਜਾਂਦਾ ਹੁੰਦਾ ਸੀ ਏਦਾਂ, ਕਿਉਂਕਿ ਉਦੋਂ ਸੋਸ਼ਲ ਮੀਡੀਆ ਇੰਨਾ ਨਹੀਂ ਸੀਗਾ ਸਿਸਟਮ। ਹੁਣ ਸੋਸ਼ਲ ਮੀਡੀਆ ਇੰਨਾ ਪਾਵਰਫੁਲ ਹੋ ਗਿਆ, ਲੋਕਾਂ ਨੂੰ ਬਹੁਤ ਜਲਦੀ ਕੰਮ ਮਿਲ ਜਾਂਦਾ, ਈਜ਼ੀ ਹੋ ਗਿਆ, ਫਿਲਮਾਂ ਵੀ ਮਿਲ ਜਾਂਦੀਆਂ ਵੀ ਚਲੋ ਕੋਈ ਗੱਲ ਨਹੀਂ ਵੀ ਏਦਾਂ ਦੇ ਦਿਓ। ਮੈਂ ਉਹ ਟਾਈਮ ਦੇਖਿਆ ਕਿ ਮੈਂ ਆਪਣੇ ਜਦੋਂ ਕਿਸੇ ਨੂੰ ਕੋਈ ਕੰਮ ਪੁੱਛਦਾ ਸੀ ਨਾ, ਤਾਂ ਯੂਟਿਊਬ ਦਾ ਲਿੰਕ ਭੇਜਦੇ ਸੀ, ਮੈਨੂੰ ਇਹ ਵੀ ਯਾਦ ਹੈ ਵੀ ਮੈਂ ਯੂਟਿਊਬ ਦਾ ਲਿੰਕ ਭੇਜਿਆ ਸੀ ਕਿ ਮੈਂ ਆਹ ਗਾਣਾ ਕਰਿਆ ਹੋਇਆ, ਕਿਉਂਕਿ ਇੰਸਟਾ ਉਂਸਟਾ ਤਾਂ ਹੁੰਦਾ ਹੀ ਨਹੀਂ ਸੀ, ਆਹ ਹੁਣ ਚੱਲਿਆ। ਮੈਂ ਉਹ ਸਫ਼ਰ ਦੇਖਿਆ ਫੇਸਬੁੱਕ ਤੋਂ ਲੈ ਕੇ ਥਰੈਡ ਤੱਕ ਦਾ, ਵੀ ਥਰੈਡ ਆ ਗਿਆ, ਤੇ ਮੈਨੂੰ ਏਦਾਂ ਲੱਗਦਾ ਕਿ ਮੈਂ ਕਦੇ ਲਾਲਸਾ ਨਹੀਂ ਰੱਖੀ। ਮੇਰੀ ਅੱਜ ਵੀ ਇਹੀ, ਹੁਣ ਸਾਨੂੰ ਕਿੰਨੇ ਫੋਨ ਆਉਂਦੇ ਆ, ਮੈਂ ਇਹੀ ਗੱਲ ਕਹੀ, ਮੈਂ ਕਿਹਾ ਵੀ ਰੁਕ ਜਾ, ਆਪਣੇ ਟੀਮ ਵਾਲੇ ਨੂੰ ਕਿਹਾ, ਮੈਂ ਕਿਹਾ ਖੜ ਜਾ, ਹਾਲੇ ਕੋਈ ਨਹੀਂ ਫੜਨੀ, ਕੁਛ ਨਹੀਂ ਕਰਨਾ, ਮੈਂ ਕਿਹਾ ਇਹ ਚੱਲਣ ਦੇ, ਇਹ ਦੇਖੀਏ ਕੀ ਭਾਅ ਪੈਂਦੀ ਹੈ, ਲੋਕਾਂ ਨੂੰ ਪਤਾ ਲੱਗੇ, ਫਿਰ ਮੈਂ ਕਿਹਾ ਆਪਣਾ ਬਣਦਾ ਮੁੱਲ ਮੰਗ ਕੇ ਕੰਮ ਕਰਾਂਗੇ, ਵੀ ਮੈਂ ਬਲਕ 'ਚ ਕੰਮ ਨਹੀਂ ਕਰਨਾ ਆਉਣ ਵਾਲਾ ਟਾਈਮ। ਸੋ ਮੈਂ ਬਹੁਤ ਏਦਾਂ ਪੋਜ਼ਿਟਿਵ ਫੁਕਰੀਆਂ ਮਾਰਦੀ ਹਾਂ ਵੀ ਆਉਣ ਵਾਲਾ ਟਾਈਮ ਮੇਰਾ ਹੀ ਹੈ। ਪਹਿਲੀ ਫੁਕਰੀ ਚੰਗੀ ਲੱਗਦੀ ਸਾਨੂੰ ਵੀ,
ਮੈਂ ਇਦਾਂ ਹੀ ਕਹਿੰਦੀ ਹਾਂ ਵੀ ਆਉਣ ਵਾਲਾ ਟਾਈਮ ਮੇਰਾ ਹੀ ਹੈ। ਜਿੱਦਾਂ ਦੇ ਮਾਹੀ ਤੁਸੀਂ ਖਰੇ ਰਹੇ ਹੋ, ਮੈਨੂੰ ਐਂ ਲੱਗਦਾ ਕਿ ਰੀਲਾਂ 'ਚ ਖਾਸ ਕਰ, ਕਿਉਂਕਿ ਕੱਟ ਕੱਟ ਜਦੋਂ ਪੈਂਦੀਆਂ ਨੇ ਨਾ ਖਰੇ ਵਾਲੀਆਂ, ਹੈ ਨਾ, ਖੋਰੂ ਬੰਦਲੀਆਂ, ਮਤਲਬ ਕਿ ਕਾਈਂਡ ਆਫ ਐਂ ਲੱਗਦਾ ਕਿ ਯਾਰ ਇਹ ਸੱਚ ਹੈ, ਯਾਰ ਕਿਸੇ ਨੂੰ ਗੁੱਸਾ ਹੀ ਨਹੀਂ ਚੜਦਾ, ਕਹਿੰਦੇ ਯਾਰ ਕਿੱਡੀ ਪਿਆਰੀ ਬੋਲੀ ਆ, ਜੋ ਮਰਜ਼ੀ ਬੋਲੇ ਆ ਚੰਗਾ ਲੱਗੂਗਾ। ਹਾਂਜੀ, ਤਾਂ ਮੈਨੂੰ ਇੱਦਾਂ ਲੱਗਦਾ ਵੀ ਨਹੀਂ, ਮੈਂ ਸ਼ੁਰੂ ਤੋਂ ਵੇਟ ਕੀਤੀ ਹੈ ਇੱਕ ਚੰਗੇ ਪ੍ਰੋਡਕਟ ਦੀ, ਇੱਕ ਚੰਗੇ ਕੰਸੈਪਟ ਦੀ। ਮੈਨੂੰ ਹਮੇਸ਼ਾ ਤੋਂ ਇਹੀ ਚਾਹ ਹੁੰਦਾ ਸੀ ਕਿ ਯਾਰ ਮੇਰਾ ਕੰਮ ਦਿਖਣਾ ਚਾਹੀਦਾ, ਕਿਉਂਕਿ ਮੈਨੂੰ ਪਤਾ ਮੈਂ ਕਰਨਾ। ਮੈਂ ਉਸ ਚੀਜ਼ 'ਤੇ ਹੋਰ ਮਿਹਨਤ ਕੀਤੀ ਵੀ ਨਹੀਂ ਯਾਰ, ਇੱਕ ਟਾਈਮ ਆਏਗਾ ਮੈਂ ਵਧੀਆ ਫਿਲਮ ਕਰੂੰਗੀ, ਮੈਂ ਕੰਮ ਕਰੂੰਗੀ। ਪਹਿਲਾਂ ਇੱਕ ਸਟਾਰਟਅਪ ਲਈ ਇੱਕ ਫਿਲਮ ਜ਼ਰੂਰੀ ਹੁੰਦੀ ਹੈ, ਤਾਂ ਮੈਂ ਉਹਦੇ ਲਈ ਵੀ ਲੱਕੀ ਹਾਂ ਕਿ ਮੈਨੂੰ ਸਟਾਰਟਿੰਗ 'ਚ ਐਡੀ ਵੱਡੀ ਟੀਮ ਨਾਲ ਕੰਮ ਕਰਨ ਨੂੰ ਮਿਲਿਆ। ਗੱਡੀ ਜਾਂਦੀ ਛਲਾਂਗਾ ਮਾਰਦੀ, ਵਧੀਆ ਟੀਮ ਸੀਗੀ, ਸਭ ਨੇ ਬਹੁਤ ਪਿਆਰ ਕੀਤਾ, ਔਰ ਉੱਥੋਂ ਜਦੋਂ ਮੈਨੂੰ ਹੰਗਾਰਾ ਮਿਲਿਆ ਨਾ ਲੋਕਾਂ ਵੱਲੋਂ ਵੀ ਯਾਰ ਇੰਨਾ ਕੀ, ਕਿਉਂ ਇਸ ਤੋਂ ਜ਼ਿਆਦਾ ਦੇਖਣਾ ਚਾਹੁੰਦੇ ਹਾਂ, ਤਾਂ ਉਹ ਇੱਕ ਚੀਜ਼ ਹੋਰ ਵਧੀਆ ਲੱਗਦੀ ਹੈ। ਫਿਰ ਚਲੋ ਥੈਂਕਸ ਗੁਰਨਾਮ ਜੀ ਦਾ ਕਿ ਤੁਸੀਂ ਮੈਨੂੰ ਸਮਝਿਆ ਵੀ ਮੈਂ ਇਹ ਕਰੈਕਟਰ ਕਰ ਸਕਦੀ ਹਾਂ, ਤਾਂ ਅੱਜ ਇਹ ਟਾਈਮ ਆਇਆ। ਅਤੇ ਮੈਨੂੰ ਇੱਦਾਂ ਵੀ ਨਹੀਂ ਲੱਗਦਾ ਕਿ ਮੈਂ ਬਹੁਤ ਵੇਟ ਕੀਤੀ ਆ, ਮੈਨੂੰ ਇੱਦਾਂ ਲੱਗਦਾ ਠੀਕ ਹੈ ਹੋ ਗਿਆ, ਚੀਜ਼ਾਂ ਹਿਸਾਬ ਨਾਲ ਹੋ ਰਹੀਆਂ ਨੇ। ਕੁੜੀਆਂ ਦੀ ਕੰਪਲੇਂਟ ਰਹਿੰਦੀ, ਕਹਿੰਦੇ ਗੁਰਨਾਮ ਕੁਝ ਬੋਲਦਾ ਰਹਿਣਾ, ਚੁੱਪ ਰਹੇ ਕਿ ਸਮਾਈਲ ਆ, ਕਹਿੰਦੇ ਕਿਊਟ ਕਿਊਟ ਜੀ ਫੀਲਿੰਗ ਆਉਂਦੀ, ਆਪਾਂ ਸਮਝ ਜਾਂਦੇ ਹਾਂ ਯਾਰ ਵੀ ਹਾਂ ਕਈ ਵਾਰ ਹੈ ਨਾ ਕੁਛ ਨਾ ਵੀ ਕੋਈ ਦੇਖਿਓ ਸਮਾਈਲ, ਤੁਹਾਨੂੰ ਵੀ ਕਦੀ ਦੇਖ ਜਿੱਡੇ ਜਿੱਡੀ ਘੁਰੀ ਅੱਖਾਂ ਨਾਲ ਦੇਖੀ ਜਾਂਦੇ, ਭਾਈ ਮੇਰਾ ਸਵਾਲ ਹੀ ਮਾਰਤਾ ਕਿਊਟ, ਆਪਾਂ ਇਹੀ ਡਾਇਲੋਗ ਮਾਰਦੇ, ਮੈਂ ਕਿਹਾ ਹੀ ਇਜ਼ ਨਾਟ ਕਿਊਟ ਕੁੜੀਓ, ਚਲੋ ਕੋਈ ਗੱਲ ਫਿਰ ਕੀ ਮਾਹੀ ਨੂੰ ਤੁਹਾਡਾ ਗੁਰਨਾਮ ਕਿਊਟ ਹੀ ਹੈ ਯਾਰ, ਮਾਹੀ ਮਾਹੀ ਨੂੰ ਮਤਲਬ ਕੀ ਲੱਗਦਾ ਕਿਊਟ ਲੱਗਦਾ ਆ, ਕਿਊਟ ਤਾਂ ਨਹੀਂ ਹੈਗੇ, ਨਹੀਂ ਇਹ ਸ਼ਰਾਰਤੀ ਵੀ ਨੇ, ਤੇ ਜਿੱਦਾਂ ਕਹਿੰਦੇ ਨਾ ਬੰਦਾ ਇਹ ਉਹ ਨਹੀਂ ਗੱਲਾਂ 'ਚ, ਤੁਹਾਨੂੰ ਗੱਲ ਕੋਈ ਕਹਿਣੀ ਵੀ ਹੋਵੇ ਨਾ ਗੱਲਾਂ 'ਚ ਹੀ ਬੰਦੇ ਨੂੰ ਡਾਂਟ ਡੂੰਟ ਜਾਂਦੇ ਆ, ਗੱਲਾਂ 'ਚ ਹੀ ਕਰ ਕੁਰ ਜਾਂਦੇ ਆ, ਅਤੇ ਬੜੇ ਭੋਲੇ ਤਰੀਕੇ ਨਾਲ ਤੁਹਾਨੂੰ ਆਪਣੀ ਗੱਲ ਬਣਾ ਲੈਂਦੇ, ਬੜੇ ਤੇਜ਼, ਮੈਨੂੰ ਡਿਫਾਈਨ ਨਹੀਂ ਕਰਨਾ ਆਉਂਦਾ ਇਹਨਾਂ ਨੂੰ। ਚਲੋ ਡਬਲ ਟ੍ਰਿਪਲ ਲੇਅਰਸ ਕਰੈਕਟਰ, ਉਹ ਬਹੁਤ ਵਾਇਰਲ ਹੋ ਰਿਹਾ ਤੂੰ ਕਹਿ, ਮੈਨੂੰ ਪਤਾ ਹੀ ਲੱਗਦਾ ਕਿਹੜੇ ਇਹਦੇ ਚਾਰ, ਇਹਨਾਂ ਦੇ ਚਾਰ ਕਰੈਕਟਰ ਹੈ ਵੀ ਇੱਕ ਤਾਂ ਇੱਦਾਂ ਵੀ ਹੁਣ ਹੱਸ ਰਹੇ ਨੇ, ਕੋਈ ਬੜੀ ਵਧੀਆ ਗੱਲ ਵੀ ਹੋ ਗਈ ਇਹਨੇ ਹੱਸਣਾ ਹੀ, ਤੇ ਮੈਨੂੰ ਤਾਂ ਪਤਾ ਨਹੀਂ ਯਾਰ ਇਹ ਕੀ ਸੋਚ ਰਿਹਾ ਇਸ ਟਾਈਮ, ਕਿ ਗੱਲ ਮੇਰੀ ਗੱਲ ਦਾ ਗੁੱਸਾ ਤਾਂ ਉਹ ਹੱਸ ਸੋਚ ਰਹੇ ਹੁੰਦੇ ਕੁਛ ਨਾ ਕੁਛ ਹੈ, ਇਹ ਇੱਕ ਤਾਂ ਇਹ ਇੱਕ ਜਮੀ ਬਕਵਾਸ ਬਿਲਕੁਲ ਜਾਲੀ ਗੱਲ ਤੇ ਵੀ ਹੱਸ ਪੈਂਦੇ ਆ, ਇੱਕ ਤਾਂ ਇਹ, ਇੱਕ ਕਿਸੇ ਵੇਲੇ ਤਾਂ ਗਾਣਾ ਗੁਣਾ ਸੁਣ ਲੈਂਦੇ ਇੰਜੋਏ ਕਰ ਲੈਂਦੇ, ਕਿਸੇ ਵੇਲੇ ਖਾਲੀ ਹੋਈ ਬੈਠੇ ਰਹਿੰਦੇ, ਮਤਲਬ ਬੜੇ ਅਜੀਬ ਕਰੀਬ ਮਤਲਬ ਟਾਈਪ ਦੇ। ਮੈਨੂੰ ਲੱਗਦਾ ਕਿ ਜ਼ਿੰਦਗੀ 'ਚ ਜਿਹੜੇ ਕੰਮ ਕਰ ਤੁਸੀਂ ਹੈਗੇ ਹੋ ਨਾ, ਲਾਈਕ ਗੁਰਨਾਮ ਜੀ ਮੈਨੂੰ ਕਰੈਕਟ ਹੋਇਆ ਜੇ ਮੈਂ ਗੱਲ ਕਰਾਂ, ਜਿਹੜੇ ਕੰਮ ਕਰ ਤੁਸੀਂ ਹੈਗੇ ਹੋ ਤੁਹਾਨੂੰ ਜ਼ਿੰਦਗੀ 'ਚ ਕੰਮ ਦੇ ਨਾਲ ਨਾਲ ਬਹੁਤ ਚੀਜ਼ਾਂ ਸਿਖਾ ਜਾਂਦੀਆਂ ਨੇ, ਕਿਉਂਕਿ ਤੁਹਾਡੇ ਕੋਲ ਹਰ ਵਰਤਾਵ ਦਾ ਬੰਦਾ ਪੈਂਦਾ ਆ, ਬਿਲਕੁਲ ਵਾਲਾ ਬੰਦਾ, ਕੋਈ ਚਲਾਕ ਬਹਿੰਦਾ, ਕੋਈ ਚੁਸਤ ਬਹਿੰਦਾ, ਕੋਈ ਓਵਰ ਚਲਾਕ ਬਹਿੰਦਾ ਆ, ਕੋਈ ਤੁਹਾਡੇ ਤੋਂ ਪਤਾ ਨੀ, ਹੁਣ ਮੈਂ ਜਦੋਂ ਜਦ ਦਾ ਮੈਂ ਅੱਗੇ ਕਹਿ ਰਿਹਾ ਸੀਗਾ ਕਿ ਯਾਰ ਲੋਕਾਂ ਲਈ ਇਹ ਫਿਲਮ ਜਾਦੀ ਹੈ ਜਦ ਤੱਕ ਟੀਜ਼ਰ ਆਇਆ ਆ, ਪਰ ਮੇਰੇ ਦਿਮਾਗ 'ਚ ਤਾਂ ਜਿਸ ਦਿਨ ਮੈਂ ਪਹਿਲੇ ਦਿਨ ਲਾਈਨ ਸੁਣੀ ਨਾ, ਮੈਂ ਉਸ ਦਿਨ ਤੋਂ ਇਹ ਫਿਲਮ ਬਣਾ ਰਿਹਾ ਅਤੇ ਪ੍ਰਮੋਟ ਕਰ ਰਿਹਾ ਮੇਰੇ ਦਿਮਾਗ 'ਚ, ਕਿ ਮੈਂ ਜਦੋਂ ਸੈੱਟ 'ਤੇ ਹੁੰਦਾ ਮੇਰੇ ਆਲੇ ਦੁਆਲੇ ਮੇਰੇ ਕੋਲ ਗੱਲਾਂ ਹੀ ਫਿਲਮ ਦੀਆਂ ਹੁੰਦੀਆਂ। ਮੈਂ ਹੁਣ ਵੀ ਮੈਂ ਮਾਹੀ ਹੋਰਾਂ ਨਾਲ ਵੀ ਜਿੰਨੀ ਕੁ ਗੱਲ ਕਰਦੇ ਹਾਂ, ਅਸੀਂ ਆਫ ਕੈਮਰਾ ਵੀ ਫਿਲਮ ਦੀ ਗੱਲ ਹੀ ਕਰ ਰਹੇ ਹੁੰਦੇ ਹਾਂ,
ਇਸ ਚੀਜ਼ ਦਾ ਇਹ ਚੀਜ਼ ਕਿਉਂ ਹੁੰਦੀ ਆ ਜ਼ਿਆਦਾਤਰ, ਕਿਉਂਕਿ ਤੁਹਾਨੂੰ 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 ਜ਼ਿੰਦਗੀ 'ਚ ਡਰ ਆ, ਜਾਂ ਜੇ ਤੁਹਾਨੂੰ ਲਾਈਕ ਇਹ ਚੀਜ਼ ਆ ਕਿ ਯਾਰ ਅੱਛਾ ਸਬਜੈਕਟ ਮੇਰੇ ਹਿੱਸੇ ਆਉਣਾ, ਮੈਂ ਚਾਹੁੰਦਾ ਹਾਂ ਕਿ ਯਾਰ ਕਦੇ ਵੀ ਕਿਸੇ ਚੀਜ਼ ਪਿੱਛੋਂ ਮੈਂ ਪਿੱਛੇ ਨਾ ਹਟਾਂ। ਨਹੀਂ ਐਕਚੁਅਲੀ ਇਸ ਗੱਲੋਂ ਤਾਂ ਮੈਂ ਬਹੁਤ ਪਰਮਾਤਮਾ ਨੇ ਇੰਨਾ ਤਾਂ ਬਲੈਸਡ ਕਰਤਾ ਕਿ ਮੈਂ ਜਿਸ ਦਿਨ ਡਾਇਮੰਡ ਸਟਾਰ ਕੰਪਨੀ ਵੀ ਸਟਾਰਟ ਕੀਤੀ ਸੀ ਤਾਂ ਬਹੁਤ ਸਾਡੀ ਇੰਡਸਟਰੀ ਬਹੁਤ ਕਲਾਕਾਰ ਨੇ ਟੱਚਵੁੱਡ ਉਹ ਵਧੀਆ ਅਰਨ ਕਰ ਰਹੇ ਆ ਔਰ ਵਧੀਆ ਇਨਵੈਸਟਮੈਂਟਸ ਨੇ ਸਾਰਿਆਂ ਦੀਆਂ ਪ੍ਰੋਪਰਟੀਜ਼ 'ਚ। ਮੈਂ ਕਿਹਾ ਯਾਰ ਮੇਰੀ ਪ੍ਰੋਪਰਟੀ ਮੇਰੀਆਂ ਫਿਲਮਾਂ ਗਾਣੀਆਂ ਹੈ ਨਾ, ਮੈਂ ਇਹਦੇ 'ਚ ਹੀ ਇਨਵੈਸਟ ਕਰਨਾ, ਮੈਂ ਫਿਲਮਾਂ ਹੀ ਬਣਾਉਣੀਆਂ ਔਰ ਮੈਂ ਅੱਜ ਵੀ ਮੈਂ ਕਿ ਮਤਲਬ ਵਟ ਐਵਰ ਦਾ ਰਿਜ਼ਲਟ ਵਿਲ ਬੀ ਔਨ ਫਰਾਈਡੇ ਆਈ ਐਮ ਰੈਡੀ ਫੋਰ ਦਾ ਨੈਕਸਟ ਫਿਲਮ, ਮੈਂ ਅਗਲੀ ਫਿਲਮ 'ਤੇ ਕੰਮ ਕਰ ਰਿਹਾ। ਸੋ ਮੈਂ ਫਿਲਮਾਂ ਹੀ ਬਣਾਉਣੀਆਂ, ਮੈਂ ਗਾਣੇ ਹੀ ਬਣਾਉਣੇ ਆ, ਹੈ ਨਾ, ਮੈਨੂੰ ਬਹੁਤ ਸ਼ੌਂਕ ਹੈ। ਮੇਰੀ ਦੁਨੀਆ ਇੰਨੀ ਕੀ ਹੈ, ਬਹੁਤ ਵਾਰ ਮੈਨੂੰ ਮੈਨੂੰ ਹੋਰ ਕਿਸੇ ਚੀਜ਼ ਦਾ ਸ਼ੌਂਕ ਨਹੀਂ, ਨਾ ਮੈਨੂੰ ਬਾਲੇ ਕੱਪੜਿਆਂ ਦਾ ਸ਼ੌਂਕ ਹੈ, ਕੱਪੜੇ ਹੁਣ ਉਹ ਵਧੀਆ ਲੈਣੇ ਪੈਂਦੇ ਕਿਉਂਕਿ ਮੇਰਾ ਉਹ ਕੰਮ ਹੈ, ਅਦਰਵਾਈਜ਼ ਮੇਰੀ ਪਰਸਨਲ ਲਾਈਫ 'ਚ ਤਾਂ ਮੈਂ ਕਲੋਰ ਮੈਂ ਨਹੀਂ ਪਾਉਂਦਾ ਹੁੰਦਾ ਸੀ, ਹੈ ਨਾ, ਹੁਣ ਮੈਂ ਸਾਰੀਆਂ ਚੀਜ਼ਾਂ ਮੈਂ ਹੁਣ ਬਹੁਤ ਮੈਂ ਆਪਦੀਆਂ ਕਮੀਆਂ ਲਿਖਦਾ ਰਹਿੰਦਾ ਕਿ ਯਾਰ ਗੁਰਨਾਮ ਤੂੰ ਆਹ ਅਪਡੇਟ ਕਰ ਸਕਦਾ, ਆਹ ਠੀਕ ਕਰ ਸਕਦਾ, ਅਤੇ ਉਹ ਮੇਰੇ ਆਰਟ ਲਈ ਜੋ ਜੋ ਜ਼ਰੂਰੀ ਹੈ ਮੈਂ ਕਰਦਾ ਰਹਿੰਦਾ, ਹਰ ਰੋਜ਼ ਮੇਰਾ ਕੰਮ ਇਹ ਹੈ, ਹੋਰ ਮੈਨੂੰ ਕਿਸੇ ਚੀਜ਼ ਦਾ ਸ਼ੌਂਕ ਨਹੀਂ। ਫਾਦਰ ਸਾਹਿਬ ਨੇ ਜਦੋਂ ਗੁਰਨਾਮ ਵੀਰੇ ਜਦੋਂ ਸੁਪੋਜ਼ ਕਰੋ ਕਿ ਜਿਵੇਂ ਸਾਡੀ ਸਾਡਾ ਤੇ ਦਿਲ ਉਦਾਸ ਹੁੰਦਾ ਹਿਊਮਨ ਨੇਚਰ ਆ, ਅਸੀਂ ਕਈ ਕਈ ਵਾਰ ਨਹੀਂ ਠੀਕ ਹੁੰਦੇ ਕੋਈ ਵੀ ਰੀਜ਼ਨ ਹੋਵੇ, ਬੜਾ ਬੜਾ ਰੀਜ਼ਨ ਬਿਕੋਜ਼ ਭਾਵੇਂ ਇੰਡਸਟਰੀ ਨੂੰ ਲੈ ਕੇ ਹੋਵੇ, ਕੰਮ ਕਰਨ ਨੂੰ ਲੈ ਕੇ ਹੋਵੇ, ਲਾਈਫ 'ਚ ਉਂਝ ਵੀ ਬੰਦਾ ਕਈ ਵਾਰ ਉਦਾਸ ਹੁੰਦਾ ਆ, ਤਾਂ ਪੇਰੈਂਟਸ ਕੋਲ ਜਾ ਕੇ ਬਹਿੰਦੇ ਹੋ, ਮਾਂ ਪਿਓ ਕੋਲ ਜਾ ਕੇ। ਮੇਰੇ ਮਦਰ ਨੂੰ ਤਾਂ ਮੇਰੇ ਮਦਰ ਨੂੰ ਤਾਂ ਰੀਸੈਂਟਲੀ ਮੈਂ ਥੋੜ੍ਹੇ ਦਿਨ ਪਹਿਲਾਂ ਗੱਲ ਕਰ ਰਿਹਾ ਸੀ, ਤਾਂ ਉਹਨਾਂ ਨੂੰ ਨਹੀਂ ਵਧੀਆ ਲੱਗਦਾ ਮੇਰਾ ਇੰਨਾ ਬਿਜ਼ੀ ਰਹਿਣਾ ਜਾਂ ਮੈਂ ਇੰਨਾ ਮੇਰਾ ਕੰਮ ਕਰਨਾ ਜਾਂ ਕੰਮ ਕੰਮ ਹੀ ਕਰੀ ਜਾਣਾ, ਉਹਨਾਂ ਨੂੰ ਵਧੀਆ। ਮੇਰੇ ਜਿੰਨੇ ਕਜ਼ਨ ਬ੍ਰਦਰਸ ਨੇ ਉਹ ਸਾਰੇ ਗਵਰਨਮੈਂਟ ਇੰਪਲੋਇਰਸ ਨੇ, ਉਹ ਸਵੇਰੇ ਜਾਂਦੇ ਆ, ਅਤੇ ਉਹਨਾਂ ਨੂੰ ਮੇਰੇ ਮੰਮਾ ਲੱਗਦਾ ਕਿ ਇਹ ਜ਼ਿਆਦਾ ਸੁਖੀ ਨੇ ਮੇਰੇ ਮੁੰਡੇ ਨਾਲੋਂ, ਮੇਰੇ ਮੰਮਾ ਦੇ ਦਿਮਾਗ 'ਚ ਅੱਜ ਵੀ ਇਹ ਗੱਲ, ਕਿਉਂਕਿ ਯਾਰ ਮਾਂ ਨੂੰ ਅਗਰ ਇਹ ਲੱਗਦਾ ਕਿ ਮੇਰਾ ਪੁੱਤ ਟੈਨਸ਼ਨ 'ਚ ਰਹਿੰਦਾ, ਮੇਰੇ ਮੰਮਾ ਮੇਰੇ ਪਾਪਾ ਨੂੰ ਕਿ ਲੜਦੀ ਦੀ ਆ ਵੀ ਤੁਸੀਂ ਮੇਰੇ ਮੁੰਡੇ ਨੂੰ ਕਿਹੜੇ ਕੰਮ 'ਚ ਪਾਇਆ, ਉਹ ਵੇਖੋ ਉਹਨਾਂ ਦੀ ਜ਼ਿੰਦਗੀ, ਅਤੇ ਮੈਂ ਮੰਮਾ ਨੂੰ ਕਹਿੰਦਾ ਮਾਤਾ ਮਾਵਾਂ ਦੀ ਰੱਬ ਸੁਣਦਾ ਹੁੰਦਾ, ਮੈਂ ਬਹੁਤ ਨਿਆਰੇ ਲੈ ਰਿਹਾ, ਅਤੇ ਪਰ ਮੇਰੇ ਪਾਪਾ ਨੂੰ ਐਂ ਕਿ ਯਾਰ ਆਪਾਂ ਇਹ ਜਰਨੀ ਸ਼ੁਰੂ ਕੀਤੀ, ਹੀ ਇਜ਼ ਵੈਰੀ ਸੀਰੀਅਸ ਫਰੋਮ ਮਾਈ ਕਰੀਅਰ ਆਲਵੇਜ਼, ਹੈ ਨਾ, ਮੈਂ ਥਰਡ ਕਲਾਸ ਤੋਂ ਮੈਨੂੰ ਕਹੀ ਤਾਂ ਮੈਂ ਆਪ ਲੈ ਕੇ ਜਾਣਾ ਉਹਨਾਂ ਨੇ, ਤਾਂ ਉਹ ਹਮੇਸ਼ਾ ਕਹਿੰਦੇ ਕਿ ਮੈਂ ਉਹਨਾਂ ਦੀ ਜਰਨੀ ਵੀ ਦੇਖਦਾ ਨੋਟ ਕਰਦਾ, ਕਹਿੰਦੇ ਕਿ ਯਾਰ ਕੁਛ ਨਹੀਂ ਹੁੰਦਾ, ਇਹ ਹਾਰ ਜਿੱਤ ਤਾਂ ਤੁਹਾਡੇ ਜ਼ਿੰਦਗੀ ਦਾ ਹਿੱਸਾ ਹੈ, ਤੁਹਾਡਾ ਜਦ ਕੰਮ ਹੈ ਵੀ ਆਪਦਾ ਕੰਮ ਕਰੋ। ਜਿਵੇਂ ਪੇਰੈਂਟਸ ਬਾਰੇ ਮੇਰੇ ਨਾਲ ਕੋਲ ਪੁੱਛਿਆ ਆ ਕਿ ਮਾਂ ਪਿਓ ਨੇ ਨਾ, ਜਿਵੇਂ ਅਸੀਂ ਨਾ ਜਦੋਂ ਜਦੋਂ ਮਾਹੀ ਆਪਾਂ ਬਿਜ਼ੀ ਹੋਣ ਲੱਗਦੇ ਹਾਂ, ਜਿਵੇਂ ਸਾਡਾ ਸਕੈਡਿਊਲ ਨਹੀਂ, ਜਦੋਂ ਪੇਰੈਂਟਸ ਕੋਲ ਬਹਿਣ ਜੋਗਾ ਨਹੀਂ ਹੁੰਦਾ, ਅਸੀਂ ਹੈਕਟਿਕ ਸਕੈਡਿਊਲ ਹੁੰਦਾ ਆ, ਤੁਸੀਂ ਵੀ ਆਪਣੇ ਕੰਮ ਕਰਨ ਨੂੰ ਲੈ ਕੇ, ਮੈਨੂੰ ਇਹ ਲੱਗਦਾ ਕਿ ਸੋਚਣਾ ਅਤੇ ਕਰਨਾ ਅਤੇ ਸੋਚ ਕੇ ਕਰਨਾ, ਇਹ ਦੋਨੋਂ ਚੀਜ਼ਾਂ 'ਚ ਨਾ ਜਦੋਂ ਇਨਸਾਨ ਇੱਕ ਪੀਕ ਲੈਵਲ 'ਤੇ ਹੋਵੇ, ਐਟ ਦਾ ਏਜ ਆਫ 26, 27, 28, 29 ਹੋਵੇ ਨਾ, ਬੰਦੇ ਨੂੰ ਆਪਦੇ ਖਿਆਲ ਆਉਂਦੇ ਆ ਕਿ ਮੈਂ ਆਪਦਾ ਕਰੀਅਰ ਸੈੱਟ ਕਰਨਾ ਆ, ਆਪਦਾ ਸਪੈਸ਼ਲੀ ਅਗਰ ਇੰਡਸਟਰੀ ਵਾਲਾ ਕੋਈ ਆਰਟਿਸਟ ਆ, ਤੁਹਾਨੂੰ ਹੁੰਦਾ ਆ ਕਿ ਹਾਊ ਟੂ ਆਈ ਗਰੋ ਮਾਈ ਸੈਲਫ, ਹਾਊ ਟੂ ਮਤਲਬ ਕਿ ਮੈਂ ਕਿਵੇਂ ਸਬਜੈਕਟਸ ਕਰਾਂ, ਕਿਵੇਂ ਦੀ ਫਿਲਮਸ ਕਰਾਂ, ਤਾਂ ਉਹ ਟਾਈਮ ਪੀਰੀਅਡ ਵਿੱਚ ਨਾ ਅਸੀਂ ਆਪਦੇ ਕਰੀਅਰ ਵੱਲ ਇੰਨਾ ਜ਼ਿਆਦਾ ਫੋਕਸਡ ਹੋ ਜਾਂਦੇ ਹਾਂ ਕਿ ਫੈਮਿਲੀ ਵੱਲ ਕਈ ਵਾਰ ਸਾਡਾ ਨਹੀਂ ਰੱਬਦਾ ਉਹ ਬੰਦਾ, ਜਦਕਿ ਉਹਨਾਂ ਦੀ ਚੰਗੀਆਂ ਗੱਲਾਂ ਸਾਨੂੰ ਟੈਨਸ਼ਨ ਤੋਂ ਬਚਾ ਦਿੰਦੀਆਂ। ਮੈਂ ਤਾਂ ਵੈਸੇ ਸਲਾਹ ਪਹਿਲਾਂ ਤਾਂ ਦੇਖੋ ਘਰਦਿਆਂ ਤੋਂ ਪਹਿਲਾਂ ਓਦਾਂ ਘਰਦੇ ਹੁੰਦੇ ਆ, ਪਰ ਜਦੋਂ ਅਸੀਂ ਘਰਦਿਆਂ ਤੋਂ ਦੂਰ ਹੁੰਦੇ, ਸਾਡਾ ਇੱਕ ਉਹ ਪਰਿਵਾਰ ਹੈ ਜਿਹੜੇ 24 ਘੰਟੇ ਆਪਣਾ ਟਾਈਮ ਕੱਢ ਕੇ ਸਾਰੀ ਦਿਹਾੜੀ ਸਾਡੇ ਨਾਲ ਤੁਰੇ ਫਿਰਦੇ ਆ,
ਤਾਂ ਮੈਂ ਸਭ ਤੋਂ ਪਹਿਲਾਂ ਉਹਨਾਂ ਨਾਲ ਹੀ ਗੱਲ ਕਰਦੀ ਹਾਂ ਵੀ ਆਹ ਚੀਜ਼ ਹੋ ਗਈ, ਇੱਦਾਂ ਹੋ ਗਈ, ਕਿਉਂਕਿ ਘਰ ਦੇ ਬਹੁਤ ਦੂਰ ਮਤਲਬ ਆਪਣੇ ਲਾਈਫ 'ਚ ਬੈਠੇ ਰਹਿੰਦੇ ਅਤੇ 24 ਘੰਟੇ ਤੁਸੀਂ ਨਾ ਹਰੇਕ ਗੱਲ ਨੂੰ ਫੋਨ ਨਹੀਂ ਲਾ ਸਕਦੇ, ਫੋਨ ਤੁਸੀਂ ਇੱਕ ਟਾਈਮ 'ਤੇ ਹੀ ਲਾ ਸਕਦੇ ਹੋ ਰਾਤ ਨੂੰ, ਉਦੋਂ ਤੁਸੀਂ ਆਪਣਾ ਸਾਰਾ ਕੁਛ ਦੱਸ ਸਕਦੇ ਹੋ। ਜਿਹੜਾ ਇੰਸਟੈਂਟ ਸਾਰੇ ਤੁਹਾਡੇ ਨਾਲ ਇਸ ਟਾਈਮ ਬੈਠੇ ਨੇ ਉਹ ਮੇਰਾ ਪਰਿਵਾਰ ਹੈ, ਉਹ ਵੀ ਮੇਰਾ ਪਰਿਵਾਰ ਹੈ, ਮੈਂ ਉਹਨਾਂ ਨੂੰ ਹਰੇਕ ਚੀਜ਼ ਦੱਸਦੀ ਹਾਂ, ਨਾਲ ਹੀ ਹੁੰਦੇ ਹੈ, ਅਤੇ ਉਹ ਇੱਕ ਤਾਂ ਉਹਨਾਂ ਨਾਲ ਗੱਲ, ਜੇ ਮੈਨੂੰ ਲੱਗਦਾ ਵੀ ਉਹ ਮੇਰੀ ਪਰਸਨਲ ਕੋਈ ਟੈਨਸ਼ਨ ਹੈ ਜਾਂ ਉੱਦਾਂ ਹੀ, ਕਿਉਂਕਿ ਆਰਟਿਸਟ ਜਾਂ ਕੋਈ ਇੱਕ ਇਨਸਾਨ ਟੈਨਸ਼ਨਾਂ ਸਭ ਨੂੰ ਹੁੰਦੀਆਂ, ਘਰ ਦੀਆਂ, ਮਾਂ ਪਿਓ ਦੀਆਂ, ਆਹ ਚੀਜ਼ ਰਹਿ ਗਈ, ਉਹ ਚੀਜ਼ ਰਹਿ ਗਈ। ਮੈਂ ਆਪਣੀ ਘਰ ਦੀ ਮਤਲਬ ਇਕਲੌਤੀ ਹਾਂ, ਮੈਂ ਮਤਲਬ ਇਕੱਲੀ ਇਕੱਲੀ ਹਾਂ, ਇਕੱਲਾ ਇਕੱਲਾ ਜਵਾਕ ਹਾਂ, ਤਾਂ ਜਿਹੜੀ ਮੇਰੀ ਮਾਂ ਨੂੰ ਲੋੜ ਆ ਉਹਨੇ ਮੈਨੂੰ ਹੀ ਕਹਿਣਾ, ਜੋ ਮੇਰੀ ਮੰਮੀ ਨੂੰ ਚਾਹੀਦਾ, ਘਰ 'ਚ ਕੋਈ ਚੀਜ਼ ਚਾਹੀਦੀ ਹੈ, ਕੋਈ ਚੀਜ਼ ਖਰਾਬ ਤੱਕ ਹੋ ਗਈ ਉਹਨਾਂ ਨੇ ਉਹ ਵੀ ਮੈਨੂੰ ਦੱਸਣਾ, ਹੈ ਨਾ, ਤਾਂ ਉਹ ਅੱਗੋਂ ਮੇਰੀ ਰਿਸਪੋਂਸੀਬਿਲਟੀ ਹੈ, ਮੈਂ ਕੀ ਕਿੱਦਾਂ ਕੀ ਅੱਗੇ ਚੀਜ਼ਾਂ ਕਰਨੀਆਂ, ਤਾਂ ਉਹ ਚੀਜ਼ਾਂ ਮੈਂ ਸੁਣਦੀ ਹਾਂ। ਬਟ ਹਾਂ, ਕੁਛ ਟਾਈਮ ਤੋਂ ਇੱਦਾਂ ਦੂਰ ਬਹੁਤ ਹੋ ਰਹੀ ਹਾਂ ਮੈਂ, ਮਤਲਬ ਗੱਲ ਵੀ ਨਹੀਂ ਹੋ ਪਾਉਂਦੀ, ਫਿਰ ਉਹ ਮਾਂ ਦਾ ਮਾਂ ਹੈ, ਉਹ ਪਤਾ ਕੀ ਕਹਿੰਦੀ, ਸਾਰੀ ਦਿਹਾੜੀ ਤੂੰ ਥੱਕੀ ਆਈ ਹੈ, ਹੁਣ ਘੜੀ ਸੋ ਜਾ, ਹੁਣ ਸਵੇਰੇ ਤੂੰ ਫੇਰ ਉੱਠਣਾ, ਵੀ ਹੁਣ ਤੂੰ ਸੋ ਜਾ। ਉੱਦਾਂ ਮੈਂ ਆਪਣੀ ਮੰਮੀ ਨੂੰ ਸਨੈਪਚੈਟ ਸਿਖਾ ਦਿੱਤੀ ਹੈ, ਸਾਰੀ ਦਿਹਾੜੀ ਮੈਂ ਉਹਨਾਂ ਨੂੰ ਸਟਰੀਕਾਂ ਭੇਜਦੀ ਰਹਿੰਦੀ ਹਾਂ, ਉਹ ਚੈਟ ਕਰ ਲੈਂਦੇ ਆ ਮੇਰੇ ਨਾਲ। ਕਹਿੰਦੇ ਨੇ ਨਾ, ਕਹਿੰਦੇ ਜਿਹੜਾ ਧੀ ਤੇ ਮਾਂ ਤੇ ਫਾਦਰ ਦਾ ਰਿਸ਼ਤਾ ਹੁੰਦਾ ਜੀ, ਉਹ ਬੜਾ ਹੀ ਗਹਿਰਾ ਹੁੰਦਾ ਜੀ, ਵੀ ਜਦੋਂ, ਕਿਉਂਕਿ ਨਾ ਜਿਹੜਾ ਜਿਹੜਾ ਕੰਮ ਕਰ ਤੁਹਾਡਾ ਹੈਗਾ ਸਪੈਸ਼ਲੀ, ਕਈ ਵਾਰ ਮਾਹੀ ਸਾਡੀ ਜ਼ਿੰਦਗੀ 'ਚ ਨਾ ਇਹ ਵੀ ਚੀਜ਼ ਬੜੀ ਹੁੰਦੀ ਹੈ, ਨੋਰਮਲ ਹਿਊਮਨ ਨੇਚਰ ਹੈ, ਇਹ ਚੀਜ਼ਾਂ ਹੁੰਦੀਆਂ ਨੇ ਜਦੋਂ ਇਨਸਾਨ ਕੋਈ ਦੂਸਰਾ ਗਰੋ ਕਰ ਰਿਹਾ ਹੁੰਦਾ ਹਰ ਵਾਰੀ ਹਰ ਰੋਜ਼ ਹਰ ਇੱਕ ਦਿਨ, ਤਾਂ ਆਪ ਅਸੀਂ ਸਲੋ ਸਲੋ ਗਰੋ ਕਰ ਰਹੇ ਹੁੰਦੇ ਹਾਂ, ਰਾਦਰ ਦੈਨ ਓਪਰਚੁਨਿਟੀ ਸਾਡੇ ਕੋਲ ਆਉਂਦੀਆਂ ਨੇ ਜਾਂ ਆਪਾਂ ਥੋੜਾ ਜਿਹਾ ਆਪ ਸਬਰ ਕਰਕੇ ਚੱਲਦੇ ਹਾਂ, ਕਿਵੇਂ ਚੀਜ਼ਾਂ ਸਾਨੂੰ ਪ੍ਰੈਸ਼ਰਾਈਜ਼ ਕਰਦੀਆਂ ਨੇ, ਮਜਬੂਰ ਕਰਦੀਆਂ ਨੇ ਕਿ ਅਸੀਂ ਕੋਈ ਡਿਸੀਜਨ ਇਨਸਟੈਂਟ ਲੈ ਪਾਈਏ ਕਿ ਯਾਰ ਕੀ ਹੋ ਰਿਹਾ। ਹਾਂਜੀ, ਇੱਦਾਂ ਮੈਂ ਹੁਣ ਕੁਛ ਟਾਈਮ ਤੋਂ ਗਾਣੇ ਬਹੁਤ ਘਟਾਏ ਹੋਏ ਨੇ, ਉਹ ਜਿੱਦਾਂ ਮਰਜ਼ੀ ਲਾ ਲਓ, ਪੈਸੇ ਵੱਲੋਂ ਲਾ ਲਓ, ਜਿੱਦਾਂ ਮਰਜ਼ੀ ਲਾ ਲਓ, ਤਾਂ ਮੇਰੇ ਮਤਲਬ ਟੀਮ ਵਾਲਿਆਂ ਨੂੰ ਤਾਂ ਪਤਾ ਹੁੰਦਾ, ਘਰਦਿਆਂ ਨੂੰ ਨਹੀਂ ਪਤਾ ਹੁੰਦਾ ਆਹ ਚੀਜ਼ਾਂ ਦਾ, ਹੈ ਨਾ, ਘਰਦਿਆਂ ਨੂੰ ਇੱਦਾਂ ਲੱਗਦਾ ਨਹੀਂ ਯਾਰ ਫਿਰ ਕਿੱਡੀ ਗੱਲ ਆ ਵੀ ਤੁਸੀਂ ਕਰ ਲਓ, ਉਹਨਾਂ ਨੂੰ ਸਮਝਾਉਣਾ ਔਖਾ ਲੱਗਦਾ ਵੀ ਨਹੀਂ ਮੰਮੀ ਇੱਕ ਗ੍ਰਾਫ ਹੁੰਦਾ, ਜਾਂ ਬੜਾ ਔਖਾ ਇਹ ਟਾਈਮ ਆਇਆ ਜਦੋਂ ਅਸੀਂ ਇਹ ਚੀਜ਼ਾਂ ਕਹਿ ਸਕਦੇ ਹਾਂ, ਵੀ ਮੈਨੂੰ ਕੋਈ ਚੱਕਰ ਨਹੀਂ, ਫਿਰ ਘਰਦੇ ਕਹਿ ਵੀ ਦਿੰਦੇ ਕਿੰਨਾ ਟਾਈਮ ਹੋ ਗਿਆ ਕੋਈ ਗਾਣਾ ਨਹੀਂ ਆਇਆ, ਜੇ ਨਹੀਂ ਕੀਤਾ ਵੋ ਨਹੀਂ ਕੀਤਾ, ਘਰਦੇ ਇੱਦਾਂ ਪਰੇਸ਼ਾਨ ਹੁੰਦੇ ਆ ਵੀ ਖਬਰੇ ਇਸੇ ਚੱਕਰ 'ਚ ਟੈਨਸ਼ਨ 'ਚ ਬੈਠੀ ਹੋਵੇ, ਉਹਨਾਂ ਤਾਂ ਇਹੀ ਲੱਗਦਾ ਤੇਰੇ ਕੰਮ ਦੀ ਟੈਨਸ਼ਨ ਹੈ, ਮੈਂ ਕੰਮ ਦੀ ਕੋਈ ਟੈਨਸ਼ਨ ਨਹੀਂ ਮੰਮੀ ਮੈਨੂੰ ਨਾ, ਮੈਂ ਬੜੀ ਵਧੀਆ ਗੱਲ ਦੱਸਦੀ ਹਾਂ ਮਤਲਬ ਪੋਜ਼ਿਟਿਵ ਫੁਕਰੀ ਵਾਲੀ, ਅਤੇ ਮੈਨੂੰ ਕਹਿੰਦੇ ਵੀ 2 ਮਹੀਨੇ ਹੋ ਗਏ, 2 ਮਹੀਨੇ ਹੋ ਗਏ ਤੂੰ ਕੋਈ ਗਾਣਾ ਨਹੀਂ ਸ਼ੂਟ ਕੀਤਾ, ਅਤੇ ਤੇਰਾ ਗਾਣਾ ਕਦੋਂ ਆਏਗਾ, ਜੇ ਤੂੰ ਟੈਨਸ਼ਨ ਲੈਂਦੀ ਹੈ ਇਸ ਚੀਜ਼ ਦੀ, ਮੈਂ ਕਿਹਾ ਰੱਬ ਮੈਨੂੰ ਕਹਿੰਦਾ 2 ਮਹੀਨੇ ਰੈਸਟ ਕਰ, ਆਉਣ ਵਾਲੇ 6 ਮਹੀਨੇ ਤੈਨੂੰ ਮੈਂ ਟਾਈਮ ਨਹੀਂ ਦੇਣਾ, ਮੈਂ ਕਿਹਾ 2 ਮਹੀਨੇ ਤਾਂ ਦੇ ਰਿਹਾ, ਮੈਂ ਕਿਹਾ ਦੇਖੋ ਮੰਮੀ ਤੁਸੀਂ ਸਮਝਦੇ ਨੇ, ਫਿਰ ਇੱਦਾਂ ਦੀਆਂ ਗੱਲਾਂ ਕਰ ਕਰ ਮੈਂ ਸਮਝਾ ਲੈਂਦੀ ਹਾਂ ਉਹਨਾਂ ਨੂੰ, ਅਤੇ ਬਸ ਮੈਂ ਵੀ ਇੱਦਾਂ ਹੀ ਹੈਗੀ ਹਾਂ, ਜਦੋਂ ਮੈਂ ਆਪਣੇ ਆਪ ਨੂੰ ਸਮਝਾਉਣਾ ਹੁੰਦਾ ਮੈਂ ਇਸੇ ਤਰੀਕੇ ਹੀ ਸਮਝਾਉਂਦੀ ਹਾਂ, ਮਾਹੀ ਕੀ ਚੱਕਰ ਹੈ, ਆਹ ਤਾਂ 2 ਮਹੀਨੇ ਲੰਘ ਗਏ ਵੀ ਕੋਈ ਚੱਕਰ ਨਹੀਂ, ਆਉਣ ਵਾਲੇ ਟਾਈਮ 'ਚ ਤਾਂ ਤੈਨੂੰ ਆਪਣੇ ਆਪ ਲਈ ਟਾਈਮ ਨਹੀਂ ਮਿਲਣਾ, ਔਰ ਇਹ ਗੱਲ ਦੇਖ ਲਓ ਮੈਨੂੰ ਮਹੀਨੇ ਤੋਂ ਟਾਈਮ ਨਹੀਂ ਮਿਲ ਰਿਹਾ ਕੁਛ ਵੀ ਕਰਨ ਦਾ, ਐਂਡ ਆਈ ਹੋਪ ਐਂਡ ਆਈ ਪ੍ਰੇ ਫੋਰ ਦੈਟ, ਕਿ ਮੈਨੂੰ ਲੱਗਦਾ ਕਿ ਜਿੱਦਾਂ ਦੇ ਤੁਸੀਂ ਯੂਨੋ ਮਿਹਨਤ ਕਰਦੇ ਹੋ ਆਪਣੀ ਜ਼ਿੰਦਗੀ 'ਚ, ਇਨਸਾਨ ਨੂੰ ਕਦੀ ਯਾਰ ਟਾਈਮ ਮਿਲੇ ਨਾ, ਬੰਦਾ ਬਿਜ਼ੀ ਰਹੇ ਆਪਦੇ ਕੰਮ, ਇੰਨਾ ਜ਼ਿਆਦਾ ਪਿਆਰ ਕਰੇ, ਕਿਉਂਕਿ ਮੈਨੂੰ ਐਂ ਲੱਗਦਾ ਕਿ ਜਿਹੜਾ ਬੰਦਾ ਇੰਨੇ ਸਾਲ ਦਾ ਸਬਰ ਕਰਕੇ ਵੀ ਤੁਰੇ ਫਿਰਦਾ ਨਾ, ਹਾਂਜੀ, ਮੈਨੂੰ ਐਂ ਲੱਗਦਾ ਕਿ ਉਹਦੇ ਵਾਸਤੇ ਪਿਆਰ ਸ਼ਬਦ ਤਾਂ ਬਹੁਤ ਗਹਿਰਾ ਆ, ਬਿਲਕੁਲ। ਐਂਡ ਗੁਰਨਾਮ, ਗੁਰੂ ਦਾ ਨਾਮ ਕਿਹਨਾਂ ਜਾਂਦੇ, ਰੱਬ ਨੂੰ ਕਿਹਨਾਂ ਜਾਂਦੇ, ਮੈਨੂੰ ਕਦੇ ਕਦੇ ਲੱਗਦਾ ਮੈਂ ਜ਼ਿਆਦਾ ਹੀ ਰੱਬ ਤੇ ਸਿੱਟ ਦਿੰਦਾ ਚੀਜ਼ਾਂ, ਮੈਨੂੰ ਤਾਂ ਐਂ ਲੱਗਦਾ ਕਿ
ਮੇਰੇ ਨਾ ਦਾਦਾ ਜੀ ਹਮੇਸ਼ਾ ਇੱਕ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਪਹਿਲਾਂ ਬੜੀ ਪਰਾਲਪਤ ਪਾਛੇ ਬਣਿਆ ਸਰੀਰ, ਵੀ ਰੱਬ ਨੇ ਪਹਿਲਾਂ ਤੁਹਾਡੀ ਕਿਸਮਤ 'ਚ ਕੀ ਹੋਣਾ, ਕਿੱਥੇ ਜੰਮਣਾ, ਕੀ ਕਰਨਾ, ਉਹ ਸਭ ਲਿਖਿਆ, ਫਿਰ ਤੁਹਾਡਾ ਸਰੀਰ ਡਿਸਾਈਡ ਕੀਤਾ, ਫਿਰ ਉਸ ਸਰੀਰ 'ਚ ਤੁਹਾਡੀ ਰੂਹ ਨੂੰ ਭੇਜਿਆ, ਐਵਰੀਥਿੰਗ ਇਜ਼ ਪ੍ਰੀ ਡਿਸਾਈਡਿਡ। ਅਤੇ ਮੈਂ ਸਾਡੇ ਮਹਾਂਪੁਰਖਾਂ ਨੂੰ ਪੁੱਛਿਆ, ਮੈਂ ਕਿਹਾ ਜੀ ਵੀ ਬੰਦੇ ਦੇ ਫਿਰ ਵੱਸ ਕੀ ਹੈ? ਕਹਿੰਦੇ ਬੰਦੇ ਦੇ ਬਸ ਬਸ ਅਰਦਾਸ ਕਰਨਾ ਹੀ ਹੈ, ਵੀ ਇਹ ਮਿਹਨਤ ਹੀ ਕਰੀ ਚੱਲੇ ਵੀ ਪ੍ਰਮਾਤਮਾ ਕਿਰਪਾ ਕਰ। ਮੈਂ ਤਾਂ ਉਹ ਵੀ ਮੈਨੂੰ ਇੱਦਾਂ ਲੱਗਦਾ ਕਿ ਜਦੋਂ ਤੁਹਾਡੀ ਕਿਸਮਤ 'ਚ ਕੁਛ ਚੀਜ਼ ਲਿਖੀ ਹੁੰਦੀ ਹੈ, ਗੁਰਨਾਮ ਜੀ ਸਹੀ ਕਹਿ ਰਿਹਾ, ਪਰ ਜੋ ਮੈਨੂੰ ਲੱਗਦਾ ਕਿਉਂਕਿ ਮੇਰਾ ਬੱਚਿਆਂ ਵਾਲਾ ਦਿਮਾਗ ਹੈ, ਹੋ ਸਕਦਾ ਮੈਂ ਇੱਦਾਂ ਸੋਚ ਰਹੀ ਹਾਂ ਕਿ ਜਦੋਂ ਅਸੀਂ ਵਾਰ ਵਾਰ ਕਹੀ ਜਾਂਦੇ ਹਾਂ ਤਾਂ ਰੱਬ ਚੇਂਜ ਕਰ ਦਿੰਦਾ ਉਹ ਚੀਜ਼, ਵੀ ਯਾਰ ਤੂੰ ਬਹੁਤ ਵੀ ਯਾਰ ਬਹੁਤ ਪਿੱਛੇ ਪੈ ਗਿਆ, ਚੱਲ ਕਰ ਹੀ ਦਿੰਦਾ, ਚੱਲ ਕੋਈ ਗੱਲ ਨੀ। ਹਾਂ ਮੈਨੂੰ ਇੱਦਾਂ ਲੱਗਦਾ, ਮੈਨੂੰ ਤਾਂ ਲੱਗਦਾ ਕਿ ਜਦੋਂ ਤੁਸੀਂ ਪਿੱਛੇ ਪੈ ਜਾਂਦੇ ਹੋ, ਯਾਰ ਸਾਡਾ ਤਾਂ ਪਿਓ ਹੈ ਉਹ। ਮੈਂ ਇੱਕ ਗੱਲ ਕਹਿੰਦੀ ਹੁੰਦੀ ਹਾਂ ਵੀ ਲੋਕਾਂ ਦਾ ਚੰਗਾ ਟਾਈਮ ਨਹੀਂ ਰਹਿੰਦਾ, ਸਾਡਾ ਮਾੜਾ ਕਿੰਨਾ ਟਾਈਮ ਰਹੂ। ਮੈਨੂੰ ਤਾਂ ਲੱਗਦਾ ਉਹ ਫਿਰ ਆਪਣੇ ਡਿਸੀਜਨ ਚੇਂਜ ਵੀ ਕਰਦਾ। ਮੈਂ ਵੀ ਇਹ ਚੀਜ਼ ਫੀਲ ਕਰਦਾ ਕਿਉਂਕਿ ਮੈਨੂੰ ਲੱਗਦਾ ਕਿ ਕੁਛ ਸਾਲਾਂ ਤੋਂ ਨਾ, ਵੈਸੇ ਵੀ ਆਰਟਿਸਟ ਫੀਲਡ ਵਿੱਚ ਸਪੈਸ਼ਲੀ, ਜਦੋਂ ਇਨਸਾਨ ਹਰ ਇੱਕ ਆਪਣੇ ਅੰਦਰ ਰੱਬ ਦਾ ਨਾਂ ਤਾਂ ਜਪ ਰਹੀ ਆ ਰੋਜ਼, ਪਰ ਆਰਟਿਸਟ ਇੰਡਸਟਰੀ ਵਿੱਚ ਕਈਆਂ ਨੇ ਦਿਖਾਉਣਾ ਸ਼ੁਰੂ ਕੀਤਾ ਆ, ਲਾਈਕ ਜਸਟ ਟੂ ਕਨਵੇ ਦਾ, ਜਸਟ ਟੂ ਸੈਂਡ ਦਾ ਮੈਸੇਜ ਟੂ ਦਾ ਪੀਪਲ ਕਿ ਹੈ ਨਾ ਵੀ ਚਲੋ ਰੱਬ ਰੱਬ ਹੀ ਸਭ ਤੋਂ ਵੱਡੀ ਚੀਜ਼ ਆ, ਪੈਸਾ ਦੌਲਤ ਸ਼ੋਹਰਤ ਲੋਕਾਂ ਨੇ ਬਹੁਤ ਜ਼ਿਆਦਾ ਕਮਾ ਲਈ ਹੈ, ਬਟ ਹੁਣ ਐਂ ਲੱਗਦਾ ਹੈ ਕਿ ਰੱਬ ਤੋਂ ਵੱਡਾ ਕੁਛ ਵੀ ਨਹੀਂ। ਹੁਣ ਮੈਂ ਕਈ ਵਾਰੀ ਇੰਡਸਟਰੀ 'ਚ ਬਥੇਰੇ ਆਰਟਿਸਟ ਮੈਂ ਚੀਜ਼ ਫੀਲ ਕੀਤੀ ਆ, ਲਾਈਕ ਰੀਸੈਂਟਲੀ ਮੈਂ ਗਿੱਪੀ ਵੀਰ ਨੂੰ ਮਿਲਿਆ ਜਾਂ ਹੋਰ ਵੀ ਆਪਾਂ ਜਿੰਨੇ ਵੀ ਆਰਟਿਸਟ ਨੂੰ ਮਿਲਦੇ ਹਾਂ ਤਾਂ ਹਰ ਇੱਕ ਇਨਸਾਨ ਐਦਾਂ ਹੀ ਜ਼ਿਕਰ ਕਰਦਾ ਜਿੱਦਾਂ ਤੁਸੀਂ ਕਰਦੇ। ਕੋਵਿਡ ਤੋਂ ਬਾਅਦ ਬਹੁਤ ਕੁਛ ਬਦਲ ਗਿਆ ਨਾ, ਰੱਬ ਨੇੜੇ ਦੇਖਣ ਲੱਗ ਗਏ ਲੋਕ। ਬਟ ਮੈਨੂੰ ਇਹ ਰੋਜ਼ ਰੋਜ਼ ਹੀ ਤੇ ਗੁਲਾਬ ਇਕੱਲੀ ਵੇਟ ਆ, ਐਸਪੈਸ਼ਲੀ ਮੈਂ ਮਾਹੀ ਨੂੰ ਤਾਂ ਮੈਂਸ਼ਨ ਕੀਤਾ ਕਿ ਤੁਹਾਡੇ ਕੰਮ ਦੀ ਵੇਟ ਆ, ਐਂਡ ਗੁਰਨਾਮ ਵੀਰੇ ਸੇਮ ਫੋਰ ਯੂ। ਥੈਂਕ ਯੂ ਬਾਜੀ, ਮੈਨੂੰ ਆਇਆ ਲੱਗਾ ਕਿ ਮਾਹੀ ਵੀ ਸਾਡੀ ਹੈ। ਹਾਂ ਮਾਹੀ ਸਾਡੀ ਹੈ, ਸਾਰਿਆਂ ਦੀ ਮਾਹੀ, ਤੁਹਾਡੀ ਸਾਰਿਆਂ ਦੀ, ਮਾਹੀ ਸਾਰਿਆਂ ਦੀ ਹੈ, ਨਹੀਂ ਇੱਥੇ ਮਾਹੀ ਸਰ ਸਾਡੀ ਹੈ। ਫਿਰ ਵੀ ਕਰਦਾ ਉਸੇ ਤਰ੍ਹਾਂ ਡੀਲ ਕੀਤਾ ਨਹੀਂ, ਕੌਣ ਕੀ ਕੌਣ ਲੈ ਜਾਊਗਾ, ਨਹੀਂ ਨਹੀਂ ਕੀਤਾ ਉਹਦਾ ਮਾਹੀ। ਅੱਛਾ, ਇਟਸ ਲਾਈਕ ਕਿ ਇਸ ਫਿਲਮ ਦੀ ਮਾਹੀ ਸਾਡੀ ਹੈ, ਠੀਕ ਹੈ। ਐਂਡ ਦੈਨ ਮੈਨੂੰ ਲੱਗਦਾ ਕਿ ਤੁਸੀਂ ਦੋਨੋਂ ਹੀ ਪੂਰੇ ਪੰਜਾਬ ਦੇ ਹੈਗੇ ਹੋ ਤੇ ਉਹ ਹਮੇਸ਼ਾ ਤੇ ਸਦਾ ਬਹਾਰ ਰਹੋ, ਆਈ ਵਿਸ਼। ਐਂਡ ਥੈਂਕ ਯੂ ਬਾਜੀ, ਥੈਂਕ ਯੂ। ਐਂਡ ਮੈਨੂੰ ਲੱਗਦਾ ਕਿ ਜਿਵੇਂ ਦੀ ਪੋਜ਼ਿਟਿਵਿਟੀ ਤੁਹਾਡੇ ਕੋਲ ਬਹਿ ਕੇ ਹਰ ਵਾਰੀ ਫੀਲ ਹੁੰਦੀ ਹੈ, ਮਾਹੀ ਕੋਲ ਆਈ ਥਿੰਕ ਫਸਟ ਟਾਈਮ ਬੈਠੇ ਆ, ਫਸਟ ਟਾਈਮ ਇੰਟਰਵਿਊ ਕੀਤਾ ਆ, ਬਟ ਮੈਨੂੰ ਲੱਗਦਾ ਕਿ ਖਰਾਪਨ ਚੰਗਾ ਲੱਗਦਾ ਆ, ਇਹਨੂੰ ਕੰਟੀਨਿਊ ਰੱਖਿਆ, ਜੋ ਮਰਜ਼ੀ ਹੋਵੇ ਬਦਲੇ ਹੋਣ, ਮੈਂ ਹਮੇਸ਼ਾ ਟਰਾਈ ਕਰੂੰ। ਇਹ ਤੁਹਾਡਾ ਨਾ ਇੱਕ ਯੂ ਨੋ ਇਹ ਕਹਿੰਦੇ ਨੇ ਨਾ ਕਿ ਬੰਦੇ ਦਾ ਇੱਕ ਸਾਈਨ ਆ ਕਿ ਮਾਹੀ ਦੀ ਅਗਰ ਦੱਸਣੀ ਹੋਵੇ ਤਾਂ ਉਹ ਖਰਾ, ਪਿਆਰਾ, ਮਿੱਠਾ, ਇਹ ਤਿੰਨੋਂ ਚੀਜ਼ਾਂ ਮਿਕਸ ਆ। ਐਂਡ ਗੁਰਨਾਮ ਵੀਰੇ ਦੇ ਤਿੰਨ ਚਾਰ ਵੇਅਰ ਜਿਹੜੀ ਤੁਸੀਂ ਦੱਸੀ ਨੀ, ਉਹ ਗ੍ਰਹਿਣਾ ਫਿਰ ਵੀ ਕਿਊਟ ਦਾ ਕਿਊਟ ਹੀ ਹੈ। ਬਟ ਥੈਂਕ ਯੂ ਸੋ ਮਚ ਫੋਰ ਥੈਂਕ ਯੂ ਭਾਜੀ, ਜ਼ਰੂਰ। ਹੁਣ ਲਾਸਟ ਵਿੱਚ ਗਾਣਾ ਸੁਣਾ ਦਿਓ, ਦੈਨ ਆਪਾਂ ਵਾਈਂਡ ਅਪ ਕਰਦੇ ਹਾਂ। ਉਹ ਮੁੰਡਾ ਅਲੜਾਂ ਦੀ ਰੀਝ ਵਰਗਾ, ਤੂੰ ਕਿਸ ਆਸ਼ਿਕ ਦੇ ਖਾਬ ਵਰਗੀ, ਸੋਹਣਾ ਗੱਭਰੂ ਗੁਲਾਬ ਵਰਗਾ, ਤੂੰ ਰੋਜ਼ ਹੀ ਰੰਗੀਏ ਸ਼ਰਾਬ ਵਰਗੀ, ਉਹ ਤੇਰਾ ਮੁੱਖੜਾ ਲਾਹੌਰ ਵਰਗਾ, ਸਾਡੀ ਟੌਰਿਆ ਪੰਜਾਬ ਵਰਗੀ। ਥੈਂਕ ਯੂ, ਥੈਂਕ ਯੂ ਸੋ ਮਚ, ਸਤਿ ਸ਼੍ਰੀ ਅਕਾਲ ਭਾਜੀ, ਥੈਂਕ ਯੂ।